जस पंजाबी देख रहे हो सारे दर्शकों को मेरे वालों प्यार भरी सत श्री अकाल। तुहाडा स्वागत साडे इस खास लाइव प्रोग्राम दे विच जिहदे विच जुड़े हन एक बारी फिर बिल्कुल लाइव बड़ू साहब दे टीम मैंबर्स। सो मैं बिना ज़्यादा समा इत्थे लैंदे हुए सारिआं नूं प्रोग्राम दे विच स्वागत करना चाहुंदी हाँ। अज साडे नाल जुड़े हन ऑफकोर्स डॉक्टर दविंदर जी जो सानूं इंडिया तो ज्वाइन कर रहे हैं, जसपाल सिंह जी कैलीफोर्निया तो, रविदीप कौर मुक्ता जी टैक्सिस तो, ते एक खास मेहमान साडे प्रोग्राम विच मिस्टर जेसी मान ऑलसो फ्रॉम टैक्सिस जो बहुत वड्डे लैवल ते उन्होंने सेवा इस प्रोजेक्ट दे विच कंट्रीब्यूट कीती है। सानू तुहानू सारिआं नू प्रोग्राम दे विच स्वागत, सत श्री अकाल। Good to have everyone back. Of course, Dr. Davinder ji, tuhada nigga swagat, tusi sanu India to join kar rahe ho. We appreciate ki tusi ek bari fir time kad ke is program de vich sade naal jude. Mukta ji, of course, inne vadde tusi bula rahe ho sanstha de, te Jaspal ji California de vich, and of course Mr. Jesse Mann. Jesse ji, main darshakan nu thoda dasna chahundi ha because tusi is sanstha de ek bilkul क्वाइट बट बहुत ही वड्डे लैवल ते अपनी सेवा, अपनी कंट्रीब्यूशन, अपनी सपोर्ट पाई है इस संस्था दे विच। तुसी बहुत मॉडेस्ट हो इस सेवा नू लैके, सो सानू बाकियां नू इस चीज़ से थोड़ा हाईलाइट पाना पैंदा है। बट ऑलमोस्ट 20 ईयर्स तुसी जुड़े हुए हो बड़ू साहब दे नाल, एंड मैं ज़रूर तौर तो पूछना चाहवागी कि किस तरह तुहाडी ये रिलेशनशिप शुरू हुई एंड किस तरह तुसी इन्ने सालों दे विच इस संस्था नू इना दे एफर्ट्स नू इना दे कम नू ग्रो हुंदे हुए देखे है। सब तो पहले तो जो अकाल यूनिवर्सिटी दमदमा साहिब एंटिटी हैगी उत्थे तुहाडी बहुत ही वड्डी एक किचन दी सेवा तुहाडी वाइफ वालों पर्सनली गई हुई है अमंग अदर थिंग्स। सो यू नो जसी जी, सब तो पहले मैं तुहाडे नाल शुरू करना चाहवागी अज कि किस तरह ये रिलेशनशिप तुहाडी संस्था नाल शुरू हुई, बिकॉज सपोर्टर्स तो बहुत हन बट इन्ने गहराई नाल, इन्ने यू नो जो इन्ने लंबे समय तो जुड़े है, उन्हां दे परस्पेक्टिव सानू शेयर करके बहुत ही वधिया लगता है। सो प्लीज़ जैसी जी, थोड़ा सानू दसो किस तरह ये रिलेशनशिप शुरू हुई। जी सत श्री अकाल, तुहाडे सारे दर्शकों नू सत श्री अकाल। ਅਸੀਂ ਜਸ ਪੰਜਾਬੀ ਦੇ ਵੀ ਥੈਂਕਫੁਲ ਹਾਂ ਕਿ ਸਾਨੂੰ ਇਹ ਮੌਕਾ ਮਿਲਿਆ ਕਿ ਵੀ ਅਸੀਂ ਬੜੂ ਸਾਹਿਬ ਦੀ ਔਰਗਨਾਈਜੇਸ਼ਨ ਬਾਰੇ ਗੱਲਬਾਤ ਕਰ ਸਕੀਏ। ਅਤੇ ਬਾਕੀ ਜਿਸ ਤਰ੍ਹਾਂ ਤੁਸੀਂ ਕਿਹਾ, ਮੇਰੀ ਇਹ ਬੜੂ ਸਾਹਿਬ ਦੇ ਨਾਲ ਸਾਡੀ ਫੈਮਿਲੀ ਰਿਲੇਸ਼ਨ ਕੋਈ 20 ਸਾਲ ਪਹਿਲਾਂ ਸ਼ੁਰੂ ਹੋਈ, ਜਦੋਂ ਕਿ ਬਾਬਾ ਜੀ ਇੱਥੇ ਆਏ ਸੀ ਇੱਕ ਵਾਰੀ ਅਤੇ ਆਉਂਦੇ ਹੁੰਦੇ ਸੀ, ਰੈਗੂਲਰਲੀ ਆਉਂਦੇ ਹੁੰਦੇ ਸੀ। ਅਤੇ ਮੇਰਾ ਇੰਟਰਸਟ ਸੀ ਹਮੇਸ਼ਾ ਹੀ ਕੋਈ ਵੀ ਹਾਊ ਕੈਨ ਵੀ ਹੈਲਪ ਪੰਜਾਬ ਦੇ ਵਿੱਚ, ਕਿਉਂਕਿ ਜਿਹੜੀ ਐਜੂਕੇਸ਼ਨ ਦੀ ਜ਼ਰੂਰਤ ਉੱਥੇ ਸਾਡੇ ਸਪੈਸ਼ਲੀ ਪਿੰਡਾਂ ਦੇ ਵਿੱਚ ਜਿਹੜੀ ਸੀ, ਇਹ ਬਹੁਤ ਹਮੇਸ਼ਾ ਹੀ ਰਹੀ ਹੈ। ਅਤੇ ਬੜੂ ਸਾਹਿਬ ਵਰਗੀਆਂ ਔਰਗਨਾਈਜੇਸ਼ਨਸ ਨੇ ਪਹਿਲਾਂ ਵੀ ਕਾਫੀ ਇਸ ਤਰੀਕੇ ਨਾਲ ਹੈਲਪ ਕੀਤੀ ਹੈ। ਐਕਚੁਲੀ ਮੇਰਾ ਸਕੂਲ ਜਿੱਥੇ ਮੈਂ ਹਾਈ ਸਕੂਲ ਕੀਤਾ, ਉਹ ਮਾਲਵਾ ਖਾਲਸਾ ਸਕੂਲ ਲੁਧਿਆਣਾ, ਉਹਦਾ ਨੀਂਹ ਪੱਥਰ ਆਪਣੇ ਸੰਤ ਅਤਰ ਸਿੰਘ ਜੀ ਨੇ ਰੱਖਿਆ ਸੀ, ਜਿਹੜੇ ਕਿ ਆਪਣੇ ਬੜੂ ਸਾਹਿਬ ਦੇ ਮੋਢੀ ਨੇ, ਅਤੇ ਜਿੱਥੋਂ ਇਹ ਸਾਰਾ ਪ੍ਰੋਗਰਾਮ ਸ਼ੁਰੂ ਹੋਇਆ। ਅਤੇ ਜਦੋਂ ਬਾਬਾ ਜੀ ਨਾਲ ਉਦੋਂ ਪਹਿਲੀ ਵਾਰੀ ਮੁਲਾਕਾਤ ਹੋਈ ਅਤੇ ਥੋੜ੍ਹਾ ਸਮਝਣ ਦਾ ਮੌਕਾ ਮਿਲਿਆ ਵੀ ਇਹ ਕੀ ਪ੍ਰੋਜੈਕਟ ਕਰ ਰਹੇ ਨੇ ਉੱਥੇ, ਅਤੇ ਉਹਨਾਂ ਦੀ ਡੈਡੀਕੇਸ਼ਨ, ਅਤੇ ਉੱਥੋਂ ਇਹ ਸ਼ੁਰੂ ਹੋਇਆ। ਅਤੇ ਫਿਰ ਅਸੀਂ ਰੈਗੂਲਰਲੀ ਇਸ ਇਹਨਾਂ ਦੇ ਨਾਲ ਅਟੈਚਡ ਰਹੇ, ਅਤੇ ਬੜੂ ਸਾਹਿਬ ਆ ਕੇ ਉੱਥੇ ਅਸੀਂ ਰਹੇ ਵੀ ਇੱਕ ਹਫ਼ਤਾ, ਦੇਖਿਆ ਕਿ ਬੱਚੇ ਪੜ੍ਹਦੇ ਨੇ ਕਿਸ ਤਰ੍ਹਾਂ ਉੱਥੇ, ਯੂਨੀਵਰਸਿਟੀ, ਨਰਸਿੰਗ ਸਕੂਲ, ਕਿਸ ਤਰ੍ਹਾਂ ਸਾਰਾ ਪ੍ਰੋਗਰਾਮ ਉੱਥੇ ਚੱਲਦਾ। ਇਟਸ ਐਬਸੋਲੂਟਲੀ ਅਮੇਜ਼ਿੰਗ ਕਿ ਉੱਥੇ ਜਾ ਕੇ ਲੱਗਦਾ ਜੀ ਅਸ਼ਮਿਤਾ ਜੀ ਕਿ ਵੀ ਇਹ ਜਿਹੜੇ ਪੈਸੇ ਅਸੀਂ ਇੱਥੋਂ ਭੇਜਦੇ ਹਾਂ, ਇਹ ਤਾਂ ਕੁਛ ਵੀ ਨਹੀਂ ਹੈ ਜਿਹੜਾ ਕੰਮ ਉੱਥੇ ਹੋ ਰਿਹਾ। ਇੰਨਾ ਵਾਲੰਟੀਅਰਸ ਕੰਮ ਕਰ ਰਹੇ ਨੇ, ਸਭ ਕੁਛ ਜਿਸ ਤਰ੍ਹਾਂ ਨਾ ਰੱਬ ਵੱਲੋਂ ਇੱਦਾਂ ਹੋ ਰਿਹਾ। ਅਤੇ ਫਿਰ ਪਿਛਲੇ ਮੈਂ ਕਿਹਾ 3 ਸਾਲ ਪਹਿਲਾਂ ਉੱਥੇ ਮੇਰਾ ਮੌਕਾ ਮਿਲਿਆ ਦਮਦਮਾ ਸਾਹਿਬ ਜਾਣ ਦਾ। ਉੱਥੇ ਯੂਨੀਵਰਸਿਟੀ ਅਸੀਂ ਦੇਖਿਆ, ਬੱਚੇ ਚੱਲ ਰਹੀਆਂ ਸੀ, ਅਤੇ ਇਸ ਤਰ੍ਹਾਂ ਹੀ ਡਾਕਟਰ ਗੁਰਮੇਲ ਸਿੰਘ ਉਹਨਾਂ ਨੂੰ ਮਿਲੇ ਜਿਹੜੇ ਕਿ ਉੱਥੇ ਵਾਈਸ ਚਾਂਸਲਰ ਹੈ।
ਉਹਨਾਂ ਦੀ ਡੈਡੀਕੇਸ਼ਨ ਦੇਖੀ ਕਿਸ ਤਰ੍ਹਾਂ ਉਹ ਆਪਣਾ ਪੰਜਾਬ ਯੂਨੀਵਰਸਿਟੀ ਤੋਂ ਛੱਡ ਕੇ ਉੱਥੇ ਦਮਨਵਾ ਸਾਹਿਬ ਫੈਮਿਲੀ ਨੂੰ ਸ਼ਿਫਟ ਕੀਤਾ, ਹਿਸ ਕਮਿਟਮੈਂਟ ਤੇ ਆਪਣੇ ਡਾਕਟਰ ਦਵਿੰਦਰ ਸਿੰਘ, ਯੂ ਨੋ ਆਮ ਜਸਟ ਸੋ ਇੰਪ੍ਰੈਸਡ ਐਵਰੀਥਿੰਗ ਦੈਟ ਬੜੂ ਸਾਹਿਬ ਔਰਗਨਾਈਜੇਸ਼ਨ ਇਜ਼ ਅਟੈਚਡ ਵਿਦ ਇਟਸ ਜਸਟ ਟੋਟਲ ਡੈਡੀਕੇਸ਼ਨ ਦੈਟ ਯੂ ਸੀ ਫਰੋਮ ਐਵਰੀਬਾਡੀ ਇਨਵੋਲਵਡ ਸੋ ਇਟ ਵਾਜ਼ ਇਟਸ ਬੀਨ ਇਹਦਾ ਬੈਨੀਫਿਟ ਆਈ ਫੀਲ ਦ ਮੋਸਟ ਆਫ ਦ ਬੈਨੀਫਿਟ ਇਜ਼ ਫੋਰ ਅਸ ਆਈ ਫੀਲ ਅਬਾਊਟ ਇਟ ਕਿ ਵੀ ਆਮ ਏਬਲ help a little bit to something that for my own home stay. So that's what I believe. Yes, I think a lot of our people jinna naal meri gal baat hundi hai they also feel the same way ki assi apne ghar layi kuch kariye bachiyan layi utthe kuch kariye. So it's a wonderful cause. Ji, bilkul Jesse ji, and I think once again tusi bahut modest, bahut humble ho rahe ho is cheez nu laake. Jesse ji, tuhadi professional taur te background technical side te hai, you know, you have created your own businesses and done very well. So tusi oh ek nazariya laake aande ho, tuhade experience de vich eh sanstha ਕਿੰਨੇ ਕੁ ਹਾਈ ਲੈਵਲ 'ਤੇ ਐਫੀਸ਼ੀਐਂਸੀ ਦੇ ਨਾਲ ਗਰੋ ਕਰ ਰਹੀ ਹੈ, ਕੰਮ ਕਰ ਰਹੀ ਹੈ, ਐਂਡ ਸਮ ਆਫ ਦੀਜ਼ ਨੰਬਰਸ, ਰਾਈਟ, ਬਿਕੋਜ਼ ਯੂ ਆਰ ਨੰਬਰਸ ਗਾਏ, ਐਂਡ ਇੰਨੇ ਵੱਡੇ ਲੈਵਲ 'ਤੇ ਇੱਕ ਔਰਗਨਾਈਜੇਸ਼ਨ ਨੂੰ ਰਨ ਕਰਨਾ, ਦੈਟ ਟੇਕਸ ਅ ਬਿਗ ਲੈਵਲ ਆਫ ਮੈਨੇਜਮੈਂਟ, ਰਾਈਟ? ਤੁਸੀਂ ਥੋੜ੍ਹਾ ਜਿਹਾ ਸਾਨੂੰ ਦੱਸ ਸਕਦੇ ਹੋ ਕਿ ਤੁਹਾਡਾ ਇੰਨਾ ਲੰਬੇ ਦੇਰ ਦਾ ਤਜਰਬਾ ਹੈਗਾ ਇਹਨਾਂ ਦੇ ਨਾਲ, ਕਿ ਕਿਸ ਤਰ੍ਹਾਂ ਦ ਔਰਗਨਾਈਜੇਸ਼ਨਲ ਪਾਰਟ ਆਫ ਇਟ ਐਂਡ ਵਟ ਦ ਨੰਬਰਸ ਲੁੱਕ ਲਾਈਕ, ਤਾਂ ਕਿ ਜੋ ਆਮ ਯੂ ਨੋ ਸਾਡੇ ਵਿਊਅਰਸ ਵੇਖ ਰਹੇ ਜਿਹਨਾਂ ਨੂੰ ਸ਼ਾਇਦ ਨਾ ਪਤਾ ਹੋਏ ਕਿਸ ਲੈਵਲ 'ਤੇ ਕੰਮ ਹੋ ਰਿਹਾ, ਉਹਨਾਂ ਨੂੰ ਥੋੜ੍ਹਾ ਜਿਹਾ ਅੰਦਾਜ਼ਾ ਹੋਏ ਇਸ ਚੀਜ਼ ਦਾ. ਦੇਖੋ ਕਿ ਸਪੈਸੀਫਿਕ ਤਾਂ ਨੰਬਰਸ ਡਾਕਟਰ ਦਵਿੰਦਰ ਸਿੰਘ ਜੀ ਹੈ ਤੁਹਾਨੂੰ ਦੱਸ ਸਕਦੇ ਨੇ, ਤੇ ਜਿੰਨਾ ਕੁਛ ਮੈਂ ਦੇਖਿਆ ਕਿ ਥਿੰਗਸ ਦੈਟ ਆਈ ਸੀ ਦ ਬਿਟਸ ਐਂਡ ਪੀਸਿਸ ਦੈਟ ਆਈ ਸੀ ਕਿ ਜਿੰਨਾ ਤੇ ਆਮ ਸੋ ਪੋਜ਼ਿਟਿਵਲੀ ਇੰਪ੍ਰੈਸਡ ਤੇ ਸੋ ਇਨਕਰੇਜ ਕਿ ਵੀ ਐਸ ਮਚ ਐਸ ਵੀ ਕੈਨ ਡੂ ਟੂ ਹੈਲਪ ਯੂ ਨੋ ਵੀ ਸ਼ੁਡ ਡੂ ਇਟ. ਤੇ ਵਨ ਆਫ ਦ ਥਿੰਗਸ ਆਈ ਕੈਨ ਪੁਆਇੰਟ ਟੂ ਇਜ਼ ਦ ਰਿਜ਼ਲਟਸ ਦੈਟ ਆਰ ਕਮਿੰਗ ਫਰੋਮ ਦੇਅਰ. ਜਿਹੜੇ ਬੱਚੇ ਉੱਥੇ ਜਿਹੜੀਆਂ ਇਹ ਅਕੈਡਮੀਜ਼ 169 ਅਕੈਡਮੀਜ਼ ਜਿਹੜੀਆਂ ਨੇ, ਇਹਨਾਂ ਵਿੱਚ ਜਿਹੜੇ ਸਾਡੇ ਬੱਚੇ ਪੜ੍ਹਦੇ ਆ ਜ਼ਿਆਦਾਤਰ ਇਹ ਪਿੰਡਾਂ ਦੀਆਂ ਅਕੈਡਮੀਜ਼ ਨੇ ਮੇਰਾ ਖਿਆਲ, ਆਲ ਬਟ ਵਨ, ਉਹ ਸਾਰੀਆਂ ਪਿੰਡਾਂ ਦੇ ਵਿੱਚ ਬੱਚੇ ਆਉਂਦੇ ਆ ਪੜ੍ਹਨ ਲਈ. ਵਟਸ ਇੰਪ੍ਰੈਸਿਵ ਇਜ਼ ਦ ਰਿਜ਼ਲਟਸ ਦੇ ਆਰ ਅਚੀਵਿੰਗ, ਦੇ ਆਰ ਬੈਟਰ ਦੈਨ ਦ ਪ੍ਰਾਈਵੇਟ ਸਕੂਲਸ ਇਨ ਦ ਸਿਟੀਜ਼ ਸਕੂਲ ਦੇਰ. ਆਈ ਯੂਸ ਟੂ ਬੀ ਵੈਰੀ ਜੈਲਸ ਆਫ ਦੋਸ ਕਿਡਸ ਕਿ ਵੀ ਦੇ ਆਰ ਗੈਟਿੰਗ ਬੈਟਰ ਐਜੂਕੇਸ਼ਨ ਦੈਨ ਆਈ ਵਾਸ ਗੈਟਿੰਗ ਈਵਨ ਐਟ ਮਾਈ ਪ੍ਰਾਈਵੇਟ ਸਕੂਲ. ਤੇ but I am so thrilled to see that our children are doing better than those kids and university results jede ke pichle 2 saala to aa rahe nahi, our university students are ranked national merit ranks unna de aam tusi je facebook te badu saab di facebook page te dekho ya inna di emails vagera updates aundiyan ne america website te vi honngiyan. It's an incredible achievement that our kids are achieving, both jehdi ke navi university te jehdi pehli university hai, khair utthe ta bahut hi bahut acche results utthe aa rahe ne. I'm totally impressed and the work they do. Dr. Saab, Dr. Devinder Singh ji, he was running the academies, so he had all of the academies under him, the puri zimmedari then the university, so he's familiar. I mean, he's just an incredible person, you know. Inna nu pichle saal itthe aaye si te kafi detail de vich assi gallan baatan kitiyan. So it's absolutely wonderful place and a great organization. Ji, I think to see bar bar Dr. Saab da naam le rahe ho te inna de naal agla sawal appa rakhde ha. Dr. Saab, ik bari fir tuhanu program de vich swagat. To see jis tarah Jesse ji ne dassya numbers de close nazar rakhde ho, that makes up a big portion of jo kam tusi kar rahe ho, khas karke jithe loan di gal aandi hai, right? Tusi sade viewers nu pehle vi dassya hai ki strategically ek business taur te a financial step litta gaya si, keeping the growth of the university priority rakh ke, ki growth na slow down hoye, is karke decision litta si. But main chahndi hai ki tusi sanu thoda dasso ki ਉਹ ਪ੍ਰੋਗਰੈਸ ਕਿਸ ਤਰ੍ਹਾਂ ਚੱਲ ਰਿਹਾ ਹੈ, ਕਿ ਇੱਥੇ ਜੋ ਸੰਗਤ ਸਾਡੇ ਨਾਲ ਜੁੜੀ ਹੈ, ਜੋ ਆਪਣਾ ਦਸਵੰਧ ਕੱਢਣਾ ਚਾਹੁੰਦੇ ਹੈ ਇਸ ਕੰਮ ਲਈ,
ਉਹਨਾਂ ਨੂੰ ਆਪਾਂ ਕੀ ਦੱਸ ਸਕਦੇ ਹਾਂ ਕਿ ਵਟ ਡੂ ਦਾ ਨੰਬਰਸ ਟੈਲ ਅਸ ਕਿ ਫਾਈਨੈਂਸ਼ੀਅਲ ਕੀ ਸਿਚੁਏਸ਼ਨ ਹੈਗੀ ਐਂਡ ਕੀ ਹੋਰ ਲੋਡ ਹੈ ਇਸ ਵੇਲੇ ਸੰਗਤ ਤੋਂ ਜੀ ਸ਼ਮੀਤਾ ਜੀ ਲੈਟ ਮੀ ਜਸਟ ਸਟਾਰਟ ਵਿਦ ਦ ਰਿਜ਼ਲਟਸ ਜੋ ਹੁਣੇ ਜਸੀ ਜੀ ਨੇ ਕਹੇ ਹੈਗੇ ਆਈ ਵੁਡ ਲਾਈਕ ਟੂ ਸ਼ੇਅਰ ਕਿ ਸੰਗਤ ਨੂੰ ਮੈਂ ਦੱਸ ਸਕਾਂ ਕਿ ਇਸ ਸਾਲ ਵੀ ਹੁਣੇ ਹਾਲ ਹੀ ਲਾਸਟ ਵੀਕ ਹੀ ਰਿਜ਼ਲਟ ਆਇਆ ਜੀ ਨੈਸ਼ਨਲ ਐਂਟਰੈਂਸ ਟੈਸਟ ਐਲੀਜੀਬਿਲਟੀ ਟੈਸਟ ਫਾਰ ਐਡਮਿਸ਼ਨਸ ਟੂ ਮੈਡੀਕਲ ਕਾਲਜਿਸ ਅਤੇ ਵੰਸ ਅਗੇਨ ਸਾਡੇ ਤਿੰਨ ਬੱਚੇ ਅਕਾਲ ਅਕੈਡਮੀ ਮੁਕਤਸਰ ਦੇ ਰੈਂਕ ਇਨ ਦਾ ਫਸਟ 100 ਸੋ ਇਟ ਇਜ਼ ਐਨ ਅ ਗ੍ਰੇਟ ਅਚੀਵਮੈਂਟ ਕਿ ਸਾਰੀ ਕੰਟਰੀ ਦੇ ਬੱਚੇ ਉਸ ਐਗਜ਼ਾਮ 'ਚ ਬੈਠਦੇ ਹੈਗੇ ਔਰ ਸਾਡੇ ਬੱਚੇ ਉਸ ਵਿੱਚ ਫਸਟ 100 'ਚ ਆਏ ਹੈਗੇ ਜੀ ਇੱਕ ਬੱਚਾ ਨਵਜੋਤ ਸਿੰਘ ਹੀ ਇਜ਼ ਇਨ ਦਾ ਫਸਟ 50 ਫਰੋਮ ਮੁਕਤਸਰ ਨਾਲ ਹੀ ਮੈਂ ਇਹ ਵੀ ਦੱਸਣਾ ਚਾਹਾਂਗਾ ਜੀ ਕਿ ਜਿਹੜੇ ਮੈਰੀਟੋਰੀਅਸ ਬੱਚੇ ਹੈਗੇ ਉਹਨਾਂ ਵਾਸਤੇ ਅਸੀਂ ਸਪੈਸ਼ਲ ਇਨਸੈਂਟਿਵ ਰੱਖੇ ਹੋਏ ਹੈਗੇ ਫੋਰ ਐਗਜ਼ਾਮਪਲ ਜਿਹੜੇ ਬੱਚੇ 90% ਤੋਂ ਉੱਪਰ ਸਕੋਰ ਕਰਦੇ ਹੈ ਗ੍ਰੇਡ 10 ਵਿੱਚ ਵੀ ਪ੍ਰੋਵਾਈਡ ਦੈਮ ਸਟੇਟ ਅਵੇ 50% ਕਨਸੈਸ਼ਨ ਇਨ ਦੀਅਰ ਫੀਸ ਇਨ ਗ੍ਰੇਡ 11 ਅਕਰੋਸ ਆਲ ਅਕੈਡਮੀਜ਼ ਅਤੇ ਨਾਲ ਹੀ ਜਿਹੜਾ ਬੱਚਾ 90% ਤੋਂ ਉੱਪਰ ਲੈਂਦਾ ਹੈ 12ਵੀਂ ਕਲਾਸ ਵਿੱਚ ਉਸਦੀ ਫੁੱਲ ਟਿਊਸ਼ਨ ਫੀ ਅਸੀਂ ਐਗਜ਼ੈਂਪਟ ਕਰਦੇ ਹਾਂ ਆਪਣੀ ਯੂਨੀਵਰਸਿਟੀ ਵਿੱਚ ਅਕਾਲ ਯੂਨੀਵਰਸਿਟੀ ਵਿੱਚ ਇਹ ਹੈ ਜੀ ਕਿ ਤਾਂ ਸਾਡੇ ਜਿਹੜੇ ਹੀਰੇ ਛੁਪੇ ਹੋਏ ਹਨ ਇਹਨਾਂ ਨੂੰ ਓਪਰਚੁਨਿਟੀ ਮਿਲ ਜਾਏ ਅੱਛੀ ਐਜੂਕੇਸ਼ਨ ਦੀ ਤਾਂ ਕਿ ਇਹ ਹੋਰ ਨਿਕਲ ਸਕਣ ਜਿੱਥੇ ਤੱਕ ਸਵਾਲ ਹੈਗਾ ਜੀ ਸਾਡਾ ਫਿਗਰਸ ਦਾ ਫਾਈਨੈਂਸਿਸ ਦਾ ਸਾਡਾ ਈਅਰਲੀ ਟਰਨਓਵਰ ਬਿਟਵੀਨ 45 and 50 million ਦਾ ਹੈ ਜੀ ਔਰ ਇਸ ਵਿੱਚੋਂ ਸਾਡਾ ਜੋ ਲੋਨ ਹੈ ਅਜੇ ਵੀ ਅਬਾਊਟ 7 to 7.5 million ਬਾਕੀ ਹੈ ਬਿਫੋਰ ਦਿਸ ਕਰੰਟ ਕੈਂਪੇਨ ਸਟਾਰਟਡ ਅਤੇ ਹੁਣ ਕੋਵਿਡ ਦੇ ਨਾਲ ਸਾਡਾ ਕ੍ਰਾਈਸਿਸ ਹੋਰ ਵੱਧ ਗਿਆ ਜੀ ਵੀ ਰਿਅਲਾਈਜ਼ਡ ਕਿ ਅਸੀਂ ਪਹਿਲਾਂ ਤਾਂ ਲੋਕਾਂ ਨੂੰ ਕਨਵਿੰਸ ਕਰ ਰਹੇ ਸੀ ਕਿ ਜੇ ਅਸੀਂ ਜੇ ਉਹ ਫੀਸ ਹਾਲਾਂਕਿ ਅਸੀਂ ਫਰੋਮ ਡੇ 1 ਅਸੀਂ ਔਨਲਾਈਨ ਕਲਾਸਿਸ ਸ਼ੁਰੂ ਕਰਤੀਆਂ ਸੀ much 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 before anyone else in the country had done that for schools ji sade sare school jidda hune jassi ji ne dassya hai pindan vich age all but one mukatsar so 120 schoolan vich lockdown announce hoya si india vich 24th march nu aur 30th march tak assi sare schools vich online education shuru kar ditti si itne effort de bawajood we realized ke logan kol stress hega financial stress hega so assi we recorded about 20% concession to the students 20% concession da matlab ho gaya ji taqriban $2 million so already we were reeling under debt $2 million assi hor concession deta bachiyan nu taake oh sustain kar sakan they should not be forced to leave their education ਤੇ ਇਹ ਸਟ੍ਰੇਨ ਸਾਡਾ ਐਡੀਸ਼ਨਲ ਸਾਡੇ ਤੇ ਆ ਗਿਆ ਹੈ ਸੋ ਐਂਡ ਬਰੋਡਲੀ ਲੈਟ ਮੀ ਟੈਲ ਯੂ ਕਿ ਅਸੀਂ ਤਕਰੀਬਨ $2 million ਹੀ ਇਸ ਦੇ ਕਰੀਬ ਕਰੀਬ ਹਰ ਸਾਲ ਅਸੀਂ USA ਤੋਂ ਡੋਨੇਸ਼ਨ ਸਾਨੂੰ ਮਿਲ ਜਾਂਦੀ ਹੈ $50 million ਟਰਨਓਵਰ ਐਂਡ $2 million ਡੋਨੇਸ਼ਨ ਫਰੋਮ ਦਾ US ਐਂਡ ਇਕੁਅਲ ਅਮਾਊਂਟ ਪ੍ਰੋਬੇਬਲੀ ਫਰੋਮ ਇੰਗਲੈਂਡ ਤੇ ਬਾਕੀ ਸਾਰਾ ਅਸੀਂ ਕੁਛ ਇੰਡੀਆ ਤੋਂ ਡੋਨੇਸ਼ਨ ਆਉਂਦੀ ਹੈ ਔਰ ਬੱਚਿਆਂ ਦੇ ਜਿਹੜੀ ਅਸੀਂ ਫੀਸ ਕਲੈਕਟ ਕਰਦੇ ਹਾਂ ਉਸ ਤੋਂ ਅਸੀਂ ਮੀਟ ਕਰ ਰਹੇ ਹੁੰਦੇ ਹਾਂ ਸੋ ਇਹ ਸਾਡਾ ਬਰੋਡ ਸਿਚੁਏਸ਼ਨ ਹੈ ਹੁਣ ਕਿਉਂਕਿ ਇਹ ਕੋਵਿਡ ਦੇ ਕਾਰਨ ਕ੍ਰਿਟੀਕਲ ਹੋਇਆ ਸਾਰਾ ਕੁਛ ਸੋ ਅਸੀਂ ਫਿਰ ਅਪੀਲ ਕਰਾਂਗੇ ਸੰਗਤ ਨੂੰ ਕਿ ਸਾਡਾ ਇੱਕ ਮੁੜ ਕੇ ਇੱਕ ਵਾਰੀ ਫਿਰ ਸਾਡਾ ਪੂਰੇ ਉਤਸ਼ਾਹ ਨਾਲ ਸਾਡੀ ਬਾਂਹ ਫੜੀ ਜਾਏ ਤਾਂ ਕਿ ਅਸੀਂ ਜੋ ਇਹ ਪ੍ਰੋਜੈਕਟ ਸ਼ੁਰੂ ਕੀਤੇ ਹੋਏ ਹਨ ਉਹਨਾਂ ਵਿੱਚ ਵਿਘਨ ਨਾ ਪੈ ਜਾਏ ਜਿਹੜੇ ਸੰਗਤ ਪੂਰੀ ਤਰ੍ਹਾਂ ਜਾਣੂ ਨਹੀਂ ਆ ਬੜੂ ਸਾਹਿਬ ਨਾਲ ਲੈਟ ਮੀ ਜਸਟ ਟੈਲ ਯੂ ਕਿ ਸਾਡਾ ਜੋ ਬੇਸਿਕ ਮਾਡਲ ਹੈ ਉਹ ਹੈ ਕਿ ਅਸੀਂ ਜਦ ਵੀ ਕੋਈ ਸਕੂਲ ਸ਼ੁਰੂ ਕਰਨਾ ਹੁੰਦਾ ਹੈ ਅਸੀਂ ਗ੍ਰੇਡ 2 ਤੋਂ ਸ਼ੁਰੂ ਕਰਦੇ ਹਾਂ ਐਂਡ ਗ੍ਰੈਜੂਅਲੀ ਹਰ ਸਾਲ ਇੱਕ ਕਲਾਸ ਅਸੀਂ ਐਡ ਕਰ ਦਿੰਦੇ ਹਾਂ ਉਸ ਵਿੱਚ ਅਤੇ ਇਸ ਵੇਲੇ ਸਾਡੇ 129 ਸਕੂਲਸ ਤੋਂ 50 ਸਕੂਲਸ ਸਾਡੇ 10th ਕਲਾਸ ਤੱਕ ਪਹੁੰਚ ਚੁੱਕੇ ਹਨ ਜਿੱਥੇ ਕਿ ਸੋ ਬਾਈ ਦੈਟ ਆਈ ਮੀਨ ਕਿ ਉਹਨਾਂ ਦੀ ਕੰਸਟਰਕਸ਼ਨ ਇਨਫਰਾਸਟ੍ਰਕਚਰ ਨੀਡਸ ਆਲਮੋਸਟ ਪੂਰੀਆਂ ਹੋ ਗਈਆਂ ਪਰ ਜੇ ਰਿਮੇਨਿੰਗ 70 ਸਕੂਲਸ ਹਨ ਉਹਨਾਂ ਵਿੱਚ ਸਾਨੂੰ ਹਰ ਸਾਲ ਤਕਰੀਬਨ 4-5 ਕਮਰੇ ਬਣਾਉਣੇ ਪੈਂਦੇ ਹਨ ਇੱਕ ਕਮਰੇ ਦੀ ਕਾਸਟ ਤਕਰੀਬਨ 6 ਲੱਖ ਰੁਪਏ ਹੈ ਸੋ ਇਹ 30 ਲੱਖ ਰੁਪਇਆ ਸਾਨੂੰ ਹਰ ਸਾਲ ਇਹ ਖਰਚ ਕਰਨਾ ਪੈਂਦਾ ਹੈ
ਇੱਕ ਸਕੂਲ ਵਿੱਚ ਜਦ ਇਹ ਡੋਨੇਸ਼ਨ ਦੀ ਕ੍ਰਾਈਸਿਸ ਆਉਂਦੀ ਹੈ ਜਾਂ ਕੋਈ ਵੀ ਇਸ ਤਰ੍ਹਾਂ ਫਾਈਨੈਂਸ਼ੀਅਲ ਕ੍ਰਾਈਸਿਸ ਆਉਂਦੀ ਹੈ ਫਿਰ ਇਹ ਜਿਹੜਾ ਇਨਫਰਾਸਟ੍ਰਕਚਰ ਡਿਵੈਲਪਮੈਂਟ ਹੈ ਦਿਸ ਟੇਕਸ ਅ ਹਿੱਟ ਕਿਉਂਕਿ ਰਨਿੰਗ ਕੋਸਟ ਸਾਨੂੰ ਮੀਟ ਕਰਨੀ ਹੀ ਪੈਂਦੀ ਹੈ ਇਨਫਰਾਸਟ੍ਰਕਚਰ ਦਾ ਜਿਹੜਾ ਪ੍ਰੋਸੈਸ ਹੈਗਾ ਉਹ ਇੱਕਦਮ ਸਲੋ ਕਰ ਜਾਂਦਾ ਹੈ ਅਸੀਂ ਹਾਲ ਹੀ ਵਿੱਚ 4-5 ਸਾਲ ਪਹਿਲਾਂ ਅਕਾਲ ਕਾਲਜ ਆਫ ਐਗਰੀਕਲਚਰ ਸ਼ੁਰੂ ਕੀਤਾ ਹੈ ਬੜੂਸਾ ਵਿੱਚ ਡਾਕਟਰ ਖੇਮ ਸਿੰਘ ਗਿੱਲ ਜੀ ਦੇ ਨਾਂ 'ਤੇ ਉਹ ਹੁਣ ਬਣਾਤਾ ਹੈ ਡਾਕਟਰ ਖੇਮ ਸਿੰਘ ਗਿੱਲ ਅਕਾਲ ਕਾਲਜ ਆਫ ਐਗਰੀਕਲਚਰ ਇਹ ਜੋ ਕਾਲਜ ਹੈਗਾ ਇਸ ਲਈ ਹੁਣ ਸਾਨੂੰ ਨਵੀਂ ਬਿਲਡਿੰਗ ਤਿਆਰ ਕਰਨੀ ਹੈ ਇਹ ਤਕਰੀਬਨ $2 million ਦਾ ਖਰਚਾ ਹੈ ਇਹ ਬਿਲਡਿੰਗ ਬਣਾਉਣ ਦਾ ਸੋ ਅਸੀਂ ਵੀ ਆਰ ਨਾਓ ਔਨ ਦਾ ਵਰਜ ਆਫ ਗੈਟਿੰਗ ਐਕਰੀਡਿਟਿਡ ਵਿਦ ਇੰਡੀਅਨ ਐਗਰੀਕਲਚਰ ਰਿਸਰਚ ਇੰਸਟੀਚਿਊਟ ਦੇ ਨਾਲ ਸਾਨੂੰ ਇਸਨੂੰ ਐਕਰੀਡਿਟ ਕਰਾਉਣਾ ਹੈ ਸੋ ਇਸ ਵਾਸਤੇ ਇਹ ਹੁਣ ਸਾਡੇ ਵਾਸਤੇ ਲਾਜ਼ਮੀ ਹੋ ਗਿਆ ਹੈ ਕਿ ਅਸੀਂ $2 million ਵਿਦਇਨ ਦਾ ਨੈਕਸਟ 12 months ਖਰਚ ਕਰਨੇ ਹੈ ਤਾਂ ਹੀ ਸਾਨੂੰ ਉਹ ਐਕਰੀਡਿਟੇਸ਼ਨ ਮਿਲ ਪਾਏਗੀ ਔਰ ਇਸ ਤੇ ਕ੍ਰਿਟੀਕਲੀ ਅਸੀਂ ਹੁਣ ਰੁਕ ਗਏ ਹਾਂ ਕਿ ਉਹ ਮਾਇਆ ਦੀ ਤੋੜ ਸੀ ਸੋ ਵੀ ਵਰ ਫਸਟ ਥਿੰਗਸ ਫਸਟ ਸਾਨੂੰ ਪਹਿਲੇ ਰਨਿੰਗ ਕੋਸਟ ਮੀਟ ਕਰਨੀਆਂ ਪੈ ਰਹੀਆਂ ਹਨ ਉਸ ਤੋਂ ਬਾਅਦ ਫਿਰ ਅਸੀਂ ਇਸਨੂੰ ਹੱਥ ਪਾਵਾਂਗੇ ਤੇ ਦਾਸ ਫਿਰ ਬੇਨਤੀ ਕਰੇਗਾ ਸਾਰੀ ਸੰਗਤ ਨੂੰ ਸਾਨੂੰ ਇਹ ਪੂਰਾ ਭਰੋਸਾ ਹੈਗਾ ਕਿ ਜਦ ਵੀ ਸਾਨੂੰ ਲੋੜ ਪੈਂਦੀ ਹੈ ਸੰਗਤ ਸਾਡੇ ਨਾਲ ਆ ਕੇ ਖੜ ਜਾਂਦੀ ਹੈ ਵਿਸ਼ੇਸ਼ ਤੌਰ ਤੇ ਜਿਸ ਤਰ੍ਹਾਂ USA ਦੀ ਸੰਗਤ ਨੇ ਸਾਡੀ ਬਾਂਹ ਫੜੀ ਸੀ ਜਦ ਬਾਬਾ ਜੀ ਪਹਿਲੇ ਆ ਕੇ ਅਨਾਊਂਸ ਕੀਤਾ ਸੀ ਅਕਾਲ ਯੂਨੀਵਰਸਿਟੀ ਨੂੰ ਅਸੀਂ ਹੁਣ ਫਿਰ ਅਸੀਂ ਅਪੀਲ ਕਰਾਂਗੇ ਕਿ ਉਹ ਸਮਾਂ ਦੁਬਾਰਾ ਆ ਗਿਆ ਹੈ ਕਿ ਅਸੀਂ ਦੁਬਾਰਾ ਅਸੀਂ ਹਾਲਾਂਕਿ ਆਈ ਕੈਨ ਅੰਡਰਸਟੈਂਡ ਕਿ USA ਵਿੱਚ ਹੀ ਬੜਾ ਫਾਈਨੈਂਸ਼ੀਅਲ ਕ੍ਰਾਈਸਿਸ ਚੱਲ ਰਿਹਾ ਹੈ ਇਕਾਨਮੀ ਹੈਜ਼ ਬੀਨ ਹਿੱਟ ਵੈਰੀ ਹਾਰਡ ਬਿਕੋਜ਼ ਆਫ ਦਾ ਕੋਵਿਡ ਪਰ ਤਾਂ ਵੀ ਸਾਡੇ ਤੁਸੀਂ ਤੇ ਜੀ ਮੰਗਦੇ ਹੈਗੇ ਅਸੀਂ ਤਾਂ ਵੀ ਝੋਲੀ ਫੜਾ ਕੇ ਆਪ ਜੀ ਅੱਗੇ ਖੜੇ ਹਾਂ ਕਿ ਇਹ ਆ ਕੇ ਸਾਡੀ ਬਾਂਹ ਫੜੋ ਤਾਂ ਕਿ ਅਸੀਂ ਸਾਨੂੰ ਇਸ ਕ੍ਰਾਈਸਿਸ ਤੋਂ ਬਾਹਰ ਕੱਢੋ ਮਹਾਰਾਜ ਦਾ ਪ੍ਰਮਾਣ ਹੈ ਕਾਲ ਖਾਏ ਕਿ ਹੱਥੋਂ ਦੇ ਨਾਨਕ ਰਾਹ ਪਛਾਣੇ ਸੇ ਸੋ ਇਹ ਹਰ ਗੁਰਸਿੱਖ ਵਾਸਤੇ ਹੁਕਮ ਹੈ ਕਿ ਉਹ ਆਪਣੀ ਘਾਲ ਨਾ ਘਾਲੇ ਤੇ ਨਾਲ ਉਸ ਚੋਂ ਦਸਵੰਦ ਕੱਢੇ ਤਾਂ ਕਿ ਇਹ ਧਰਮ ਕਾਰਜ ਦੇ ਜੋ ਕੰਮ ਹਨ ਇਹ ਸਹਿਜ ਸੁਭਾਅ ਪੂਰੇ ਹੋ ਜਾਣ ਜੀ ਡਾਕਟਰ ਸਾਹਿਬ ਇੱਥੇ ਇੰਨੇ ਤੁਹਾਡੇ ਇੰਪੋਰਟੈਂਟ ਸ਼ਬਦਾਂ ਨਾਲ ਇੱਕ ਛੋਟੀ ਜਿਹੀ ਬ੍ਰੇਕ ਲਈ ਰੁਕਦੇ ਹਾਂ ਤੁਸੀਂ ਸਾਰੇ ਜੁੜੇ ਰਹੋ ਵਿਊਅਰਸ ਤੁਸੀਂ ਵੀ ਜੁੜੇ ਰਹੋ ਪ੍ਰੋਗਰਾਮ ਬਿਲਕੁਲ ਲਾਈਵ ਤੁਹਾਡੇ ਨਾਲ ਪੇਸ਼ ਕਰਦੇ ਰਹਾਂਗੇ ਬ੍ਰੇਕ ਤੋਂ ਉਸ ਪਾਰ ਬ੍ਰੇਕ ਤੋਂ ਬਾਅਦ ਸਾਰਿਆਂ ਦਾ ਸਵਾਗਤ ਤੁਸੀਂ ਵੇਖ ਰਹੇ ਹੋ ਸਾਡਾ ਸਪੈਸ਼ਲ ਲਾਈਵ ਪ੍ਰੋਗਰਾਮ ਬੜੂ ਸਾਹਿਬ ਕਲਗੀਧਰ ਟਰੱਸਟ ਦੀ ਟੀਮ ਸਾਡੇ ਨਾਲ ਜੁੜੀ ਹੈ ਅਤੇ ਕੁਛ ਆਪਾਂ ਕਹਿ ਸਕਦੇ ਹਾਂ ਯੂਨੀਕ ਅਤੇ ਬਹੁਤ ਹੀ ਇੰਪੋਰਟੈਂਟ ਪਿੱਲਰਸ ਜੋ ਇਸ ਸੰਸਥਾ ਨੂੰ ਆਪਣੀ ਸਪੋਰਟ ਦੇ ਨਾਲ ਅੱਗੇ ਵਧਾ ਰਹੇ ਹੈ ਸੋ ਸਾਰਿਆਂ ਨੂੰ ਇੱਕ ਵਾਰੀ ਫਿਰ ਪ੍ਰੋਗਰਾਮ ਦੇ ਵਿੱਚ ਸਵਾਗਤ ਬ੍ਰੇਕ ਜਾਣ ਤੋਂ ਪਹਿਲੇ ਡਾਕਟਰ ਦਵਿੰਦਰ ਜੀ ਤੁਸੀਂ ਸਾਨੂੰ ਦੱਸ ਰਹੇ ਸੀ ਇੱਕ ਤਾਂ ਜੋ ਸਭ ਤੋਂ ਇੱਥੇ ਇੰਪੋਰਟੈਂਟ ਚੀਜ਼ ਇਸ ਸੰਸਥਾ ਬਾਰੇ ਦੱਸਣੀ ਬਣਦੀ ਹੈ ਉਹ ਐਜੂਕੇਸ਼ਨਲ ਅਕੋਂਪਲਿਸ਼ਮੈਂਟਸ ਅਤੇ ਕਿਸ ਲੈਵਲ 'ਤੇ ਕਿਸ ਕੁਆਲਿਟੀ ਦੀ ਐਜੂਕੇਸ਼ਨ ਪ੍ਰੋਵਾਈਡ ਹੋ ਰਹੀ ਹੈ ਉਹਨਾਂ ਲਈ ਜਿਨ੍ਹਾਂ ਨੂੰ ਸ਼ਾਇਦ ਇਸ ਲੈਵਲ 'ਤੇ ਤਾਂ ਛੱਡ ਹੀ ਦਿਓ ਬਟ ਕੋਈ ਵੀ ਲੈਵਲ ਦੀ ਐਜੂਕੇਸ਼ਨ 'ਤੇ ਐਕਸੈਸ ਨਹੀਂ ਸੀਗਾ ਸੋ ਥੈਂਕ ਯੂ ਫੋਰ ਦੈਟ ਐਂਡ ਜਿਸ ਤਰ੍ਹਾਂ ਤੁਸੀਂ ਸਾਨੂੰ ਨੰਬਰਸ ਦਾ ਪਰਸਪੈਕਟਿਵ ਦਿੱਤਾ ਹੈ ਕਿ ਕਿੱਥੇ ਕੁ ਤੁਹਾਨੂੰ ਡੋਨੇਸ਼ਨਸ ਲੈ ਕੇ ਜਾਂਦੀਆਂ ਅਤੇ ਬਾਕੀ ਜੋ ਉਹ ਗੈਪ ਰਹਿ ਜਾਂਦਾ ਹੈ ਜੋ ਤੁਹਾਡੀ ਰਨਿੰਗ ਕੋਸਟਸ ਹਨ ਇੱਕ ਪਾਸੇ ਜੋ ਤੁਹਾਡੀ ਐਕਸਪੈਂਸ਼ਨ ਦੀ ਨੀਡਸ ਹੈਗੀਆਂ ਉਹ ਇੱਕ ਪਾਸੇ ਉਹ ਵੀ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਸਾਨੂੰ ਦੱਸਿਆ ਬਟ ਦੇਰ ਇਜ਼ ਸਮਥਿੰਗ ਜੋ ਆਪਾਂ ਕਹਿ ਸਕਦੇ ਹਾਂ ਐਂਡ ਆਫਕੋਰਸ ਜੈਸੀ ਜੀ ਤੁਸੀਂ ਟੈਕ IT ਦੀ ਬੈਕਗਰਾਊਂਡ ਦੇ ਇੰਡੀਵਿਜੁਅਲ ਹੈਗੇ ਅਤੇ ਮੈਂ ਜ਼ਰੂਰ ਤੁਹਾਡੇ ਤੋਂ ਵੀ ਇਸ ਚੀਜ਼ ਬਾਰੇ ਪੁੱਛਣਾ ਚਾਹਾਂਗੀ ਇਟਸ ਨੋਟ ਜਸਟ ਕਿ ਸੰਸਥਾ ਇੱਕ ਨੋਰਮਲ ਤੌਰ 'ਤੇ ਸੰਗਤ ਤੋਂ ਡੋਨੇਸ਼ਨਸ ਲੈ ਕੇ ਅੱਗੇ ਵੱਧ ਰਹੀ ਹੈ ਦੇਰ ਇਜ਼ ਸਮ ਰੀਅਲੀ ਯੂਨੀਕ ਐਂਡ ਆਪਾਂ ਕਹਿ ਸਕਦੇ ਇੰਪ੍ਰੈਸਿਵ ਥਿੰਗਸ ਜੋ ਤੁਸੀਂ ਕਰ ਰਹੇ ਹੋ ਤਾਂ ਕਿ ਇੱਕ ਇੱਕ ਪੈਸਾ ਜੋ ਤੁਹਾਡੇ ਕੋਲ ਆਉਂਦਾ ਹੈ ਉਹ ਜਿੰਨਾ ਜ਼ਿਆਦਾ ਮਲਟੀਪਲਾਈ ਹੋ ਸਕਦਾ ਹੋਏ ਮੈਂ ਚਾਹੁੰਦੀ ਹਾਂ ਕਿ ਇਹ ਜੋ ਰੀਸੈਂਟ ਮੈਚਿੰਗ ਪੇਪਾਲ ਦੇ ਨਾਲ ਡੋਨੇਸ਼ਨ ਨੂੰ ਮੈਚ ਕਰਨ ਦੀ ਇਨੀਸ਼ੀਏਟਿਵ ਸ਼ੁਰੂ ਹੋਇਆ ਹੈ ਇਹਦੇ ਬਾਰੇ ਤੁਸੀਂ ਸਾਨੂੰ ਥੋੜ੍ਹਾ ਦੱਸੋ ਬਿਕੋਜ਼ ਦਿਸ ਇਜ਼ ਰੀਅਲੀ ਇਨ ਅਮੇਜ਼ਿੰਗ ਅਕੰਪਲਿਸ਼ਮੈਂਟ ਰਾਈਟ ਪੇਪਾਲ ਜੋ ਇੱਕ ਗਲੋਬਲ ਫਾਈਨੈਂਸ਼ੀਅਲ ਇੰਸਟੀਟਿਊਸ਼ਨ ਹੈਗੀ ਇਨ ਇਟਸ ਓਨ ਰਾਈਟ ਇੰਨੇ ਵੱਡੇ ਲੈਵਲ 'ਤੇ ਲੋਕਾਂ ਨੂੰ ਫਾਈਨੈਂਸ਼ੀਅਲ ਸਰਵਿਸਿਜ਼ ਪ੍ਰੋਵਾਈਡ ਕਰਦੇ ਉਹ ਹੁਣ ਬੜੂ ਸਾਹਿਬ ਦੀ ਇੱਕ ਇੱਕ ਆਈ ਹੋਈ ਡੋਨੇਸ਼ਨ ਜੋ ਪੇਪਾਲ ਦੇ ਥਰੂ ਮਿਲਦੀ ਹੈ ਉਸ ਨੂੰ ਮੈਚ ਕਰੂਗੀ ਰਾਈਟ ਸੋ ਡਾਕਟਰ ਸਾਹਿਬ ਅਗਰ ਤੁਸੀਂ ਥੋੜ੍ਹਾ ਜਿਹਾ ਇਸ ਚੀਜ਼ 'ਤੇ ਸਾਨੂੰ ਦੱਸ ਸਕਦੇ ਤਾਂ ਜੈਸੀ ਜੀ ਮੈਂ ਤੁਹਾਡੇ ਨਾਲ ਵੀ ਪੁੱਛਣਾ ਚਾਹਾਂਗੀ ਬਟ ਡਾਕਟਰ ਦਵਿੰਦਰ ਜੀ ਪਲੀਜ਼
हाँ जी अश्मिता जी ये हुणे ही लास्ट तीन दिन पहला ही सानू ए पेपैल ने सानू ए उन्होंने ये कॉन्ट्रीब्यूट करन दा डिसाइड किया है कि जितनी भी डोनेशन यूएसए तो आएगी वो उसनु वो मैच करनगे जी. सो दिस इज अ वेरी वेलकम स्टेप. असे सारे जिन्ने भी साडे डोनर्स हैगे असीं सारियां नूं बेनती करांगे कि जो भी उन्होंने हुण डोनेशन देनी है they may give it through PayPal ਤਾਂ ਕਿ ਸਾਡਾ ਫਿਰ ਇਹ ਜੋ ਵੀ ਉਹ ਅਮਾਊਂਟ ਡਿਸਾਈਡ ਕਰਦੇ ਹਨ ਉਹ ਅਮਾਊਂਟ ਆਟੋਮੈਟਿਕਲੀ ਡਬਲ ਹੋ ਜਾਂਦਾ ਹੈ. ਦਿਸ ਇਜ਼ ਅ ਗ੍ਰੇਟ ਗ੍ਰੇਟ ਬੈਨੀਫਿਟ ਦੈਟ ਲੈਟ ਰੂ ਕਿ ਜੇ ਕਿਸੇ ਨੇ $10,000 ਦੇਣੇ ਹਨ ਤਾਂ ਉਹ ਆਟੋਮੈਟਿਕਲੀ $20,000 ਬਣ ਜਾਂਦੇ ਹਨ. ਅਤੇ ਨਾਲ ਹੀ ਇਹ ਜਿਉਂ ਹੀ ਇਹ ਗੱਲ ਸਾਹਮਣੇ ਆਈ ਅਤੇ ਜਸੀਵੀਰ ਜੀ ਨੇ ਸਪੋਨਟੇਨੀਅਸਲੀ ਇਹ ਐਡ ਕਰਤਾ ਜੀ ਕਿ ਅਪ ਟੂ $50,000 ਹੀ ਵਿਲ ਆਲਸੋ ਬੀ ਮੈਚਿੰਗ ਇਟ. Jee. So whatever amount accrues, that becomes four times. Jee. And Jesse ji, tusi bhi sanu dass rahe si break de vich ke twadi donation bhi tusi PayPal de through deni hai, so oh bhi dugni ho ke sansa tak pahunchegi. Ede bare thoda sanu dasso. Well, mainu bhi ajji pata lagya ke bhi is next I guess 2-3 mahine layi eh program jehda PayPal naal arrange kita inna ne apni organization ne bhi eh matching karnge. So we took the opportunity ke bhi let's see how we can multiply those numbers. And what's most important is, you know, for to get our people to participate. I continue to believe that we apne bahut log help karan layi taiyar ne, but we need to reach out to them. They is incentive da shayad, you know, we can get increased enthusiasm about everything. They main kahanga ke sare apne jehde log involved ne jinna tak sadi awaz pahunch rahi hai tusi contribute karo jinne vi hai $50, $100, $200 jo bhi tusi de sakde ho. ਪਰ ਉਸ ਤੋਂ ਜ਼ਿਆਦਾ ਹੋਰ ਵੀ ਜ਼ਰੂਰੀ ਗੱਲ ਹੈ ਕਿ ਆਪਣੇ ਤੁਸੀਂ ਫਰੈਂਡਸ ਨੂੰ ਫੈਮਿਲੀਜ਼ ਨੂੰ ਉਹਨਾਂ ਨੂੰ ਵੀ ਇਨਵੋਲਵ ਕਰੋ. ਅਤੇ ਵੀ ਵਾਂਟ ਐਵਰੀਬਾਡੀ ਟੂ ਪਾਰਟੀਸਪੇਟ ਇਨ ਕਿ ਵੀ ਅਸੀਂ ਇਹ ਇਸ ਚੰਗੇ ਕੰਮ ਲਈ ਹਿੱਸਾ ਪਾਈਏ. ਇਹਦੇ ਵਿੱਚ ਬਹੁਤ ਇੰਥਿਊਜ਼ੀਆਜ਼ਮ ਵੱਧਦਾ ਹੈ ਅਤੇ ਹੁਣ ਤਾਂ ਹੋਰ ਵੀ ਚੰਗੀ ਗੱਲ ਹੈ ਕਿ ਨੈਕਸਟ 2-3 ਮਹੀਨਿਆਂ ਤੱਕ we can multiply these contributions. Ji, and I'm so glad ki a initiative hone shuru hoya hai, because you know, jadon saryan kol thodi ji financial crunch bhi hega, you know, itthe hun khas karke United States de vich winter da season shuru ho reha hai, covid de naal hor bhi issues aa sakde hai, but itthe sanstha ne a step la ke a joint karke initiative PayPal ਦੇ ਨਾਲ ਰੀਅਲੀ ਤੁਸੀਂ ਪੈਸੇ ਨੂੰ ਮਲਟੀਫੋਲਡ ਬਣਾ ਲਿਆ. ਸੋ ਦੈਟਸ ਰੀਅਲੀ ਹਿਊਜ ਅਕੰਪਲਿਸ਼ਮੈਂਟ ਵਾਂਸ ਅਗੇਨ. ਜੈਸੀ ਜੀ, ਤੁਸੀਂ ਕਹਿ ਰਹੇ ਸੀ ਕਿ ਤੁਸੀਂ ਚਾਹੁੰਦੇ ਹੋ ਕਿ ਸਾਰਿਆਂ ਦੀ ਪਾਰਟੀਸੀਪੇਸ਼ਨ ਹੋਏ. ਡਾਕਟਰ ਸਾਹਿਬ, ਮੈਂ ਤੁਹਾਡੇ ਤੋਂ ਇੱਕ ਹੋਰ ਚੀਜ਼ ਪੁੱਛਣਾ ਚਾਹੂੰਗੀ, ਬਿਕੋਜ਼ ਇਸ ਚੀਜ਼ 'ਤੇ ਆਪਾਂ ਗੱਲ ਜ਼ਿਆਦਾ ਨਹੀਂ ਕੀਤੀ, ਬਟ ਆਈ ਥਿੰਕ ਇਟਸ ਵਰਥ ਮੈਂਸ਼ਨਿੰਗ. ਜਿੱਥੇ ਕੋਵਿਡ ਕਰਕੇ ਲੋਕਾਂ ਨੂੰ ਆਪਣੀ ਜੋਬ ਇਨਸਿਕਿਉਰਿਟੀ ਕਿੰਨੀ ਹੋ ਰਹੀ ਹੈ, ਉਹ ਵੀ ਇੱਥੇ ਯੂਨਾਈਟਿਡ ਸਟੇਟਸ ਦੇ ਵਿੱਚ, ਜਿੱਥੇ ਦੇਰ ਇਜ਼ ਅ ਸੇਫਟੀ ਨੈਟ. ਅਗਰ ਤੁਸੀਂ ਅਨਇੰਪਲੋਇਡ ਹੋ ਜਾਂਦੇ ਹੋ, ਗਵਰਨਮੈਂਟ ਵੱਲੋਂ ਤੁਹਾਨੂੰ ਕੁਛ ਅਸਿਸਟੈਂਸ ਮਿਲ ਸਕਦੀ ਹੈ, ਤੁਹਾਡੇ ਕੋਲ ਆਪਸ਼ਨਸ ਹਨ ਟੂ ਗੈਟ ਬਾਏ, ਹੈ ਨਾ. ਤੁਸੀਂ ਨੌਕਰੀ ਲੱਭ ਸਕਦੇ ਹੋ, ਅਨਲੈਸ ਯੂ ਨੋ ਹੈਵ ਸਮ ਡਾਇਰ ਸਰਕਮਸਟੈਂਸਿਸ, ਯੂ ਕੈਨ ਗੈਟ ਇੰਪਲੋਇਮੈਂਟ. ਇੰਡੀਆ ਵਿੱਚ ਇਹੋ ਜਿਹੀ ਪ੍ਰੋਵਿਜ਼ਨਸ ਉਸ ਲੈਵਲ 'ਤੇ ਨਹੀਂ ਹਨ. ਐਂਡ ਜਦੋਂ ਆਪਾਂ ਜੋਬ ਇਨਸਿਕਿਉਰਿਟੀ ਦੀ ਗੱਲ ਕਰਦੇ ਹਾਂ, ਈਵਨ ਦੋ ਇਹ ਸੰਸਥਾ ਬੜੂ ਸਾਹਿਬ ਪ੍ਰਾਈਮਰੀਲੀ ਫੋਕਸ ਕਰਦੀ ਹੈ ਬੱਚਿਆਂ ਨੂੰ ਪੜ੍ਹਾਉਣ ਦੇ ਵਿੱਚ, ਪਰ ਤੁਸੀਂ ਕਿੰਨੇ ਲੋਕਾਂ ਨੂੰ ਗੇਨਫੁਲ ਇੰਪਲੋਇਮੈਂਟ ਦਿੱਤੀ ਹੈ, ਉਹ ਵੀ ਉਹਨਾਂ ਨੂੰ ਜਿਨ੍ਹਾਂ ਨੂੰ ਸ਼ਾਇਦ ਕੋਈ ਸਕਿੱਲ ਵੀ ਨਹੀਂ ਸੀਗਾ ਪਹਿਲੇ, ਉਹਨਾਂ ਨੂੰ ਐਜੂਕੇਸ਼ਨ, ਟ੍ਰੇਨਿੰਗ, ਫਿਰ ਇੰਪਲੋਇਮੈਂਟ ਦੇਣੀ. ਕਿੰਨੀ ਵੱਡੀ ਇਸ ਚੀਜ਼ ਦੇ ਨਾਲ ਪੰਜਾਬ ਐਂਡ ਆਲੇ ਦੁਆਲੇ ਏਰੀਆਜ਼ ਦੇ ਵਿੱਚ ਕਿਸ ਤਰ੍ਹਾਂ ਦਾ ਚੇਂਜ ਆ ਰਿਹਾ ਇਸ ਇੰਪਲੋਇਮੈਂਟ ਦੇ ਨਾਲ? ਅਸ਼ਮਿਤਾ ਜੀ, ਅਸੀਂ ਐਟ ਦ ਮੋਮੈਂਟ ਅਸੀਂ ਤਕਰੀਬਨ 6,000 ਐਂਪਲੋਈਜ਼ ਕਲਗੀਧਰ ਟਰੱਸਟ ਦੇ ਹਨ ਅਕਰੋਸ ਪੰਜਾਬ. ਸੋ ਇਟਸ ਅ ਗ੍ਰੇਟ ਕੰਟਰੀਬਿਊਸ਼ਨ. ਅਤੇ ਆਲਮੋਸਟ ਆਲ ਜਿਹੜੇ ਵੀ 6,000 ਹਨ, ਆਲਮੋਸਟ ਆਲ ਟੂ ਦ ਟਿਊਨ ਆਫ 90% ਇਹ ਪਿੰਡਾਂ ਦੇ ਲੋਕ ਹਨ.
और उन्हां चों भी तकरीबन 85% आर यंग गर्ल्स। जिस तरह के दर्शकों को पता ही होना है कि एक जरा साडा होर जरा साडा फ्लैगशिप प्रोग्राम है वह है वीमेन एम्पावरमेंट द वन इज प्रोवाइडिंग एजुकेशन टू रूरल चिल्ड्रन द कॉन्कॉमिटेंटली नाल भी जो दूसरा साडा प्रोग्राम है फ्लैगशिप प्रोग्राम दैट इज रूरल वीमेन एम्पावरमेंट साडा अकाल इंस्टीट्यूट ऑफ रूरल वीमेन एम्पावरमेंट वी कॉल दैट एज एयरवी इस दे अंतर्गत असी तकरीबन 450 पिंड की लड़कियां हर साल ले रहे हैं असी शुरू किया 2007 विच इट वाज अ मॉडेस्ट नंबर एट दैट टाइम 70 गर्ल्स जॉइन द प्रोग्राम ते हुण तकरीबन 300, 350, 250 व्हाटएवर नंबर ए जॉइन कर जांदियां हन आफ्टर देयर ग्रेड 10 और ग्रेड 12 ते इन्हां दा इत्थे रहना खाना और पढ़ना सारा फ्री है दे टेक एडमिशन इन द इटरनल यूनिवर्सिटी एट बड़ू साहिब and then they graduate, they do their B.Ed. or whatever vocation they wish to pursue. A sara program is which ek bacche di padhai te takriban 50,000 rupaya sada saal da kharcha ho janda hai te which amounts to around 4 to 5 crores of rupee every year. That is about almost $3.25 million every year. ਜਿਹੜੇ ਕਿ ਇਸ ਵਿੱਚ ਇਹ ਅਸੀਂ ਖਰਚਾ ਕਰਦੇ ਹਾਂ ਇਨ ਬੱਚਿਆਂ ਨੂੰ ਪੜ੍ਹਾਉਣ 'ਤੇ ਅਤੇ ਆਪਣੇ ਪੈਰਾਂ 'ਤੇ ਖੜ੍ਹੇ ਹੋਣ ਵਾਸਤੇ ਇਹ ਇਹ ਪ੍ਰੋਗਰਾਮ ਸਾਡਾ ਹੈ ਵਿਮੈਨ ਐਮਪਾਵਰਮੈਂਟ ਦਾ ਦਾਸ ਇਹ ਵੀ ਸਾਰੇ ਦਰਸ਼ਕਾਂ ਨੂੰ ਕਲੈਰੀਫਾਈ ਕਰਨਾ ਚਾਹੁੰਦਾ ਹੈ ਕਿ ਕੋਵਿਡ ਦੇ ਦੌਰਾਨ ਹਾਲਾਂਕਿ ਸਾਡੇ ਵਾਸਤੇ ਬਹੁਤ ਇਹ ਕਰੰਚ ਰਿਹਾ ਰਿਸੋਰਸ ਕਰੰਚ ਰਿਹਾ ਪਰ ਅਸੀਂ ਕਿਸੇ ਨੂੰ ਲੇ ਆਫ ਨਹੀਂ ਕੀਤਾ ਵੀ ਰੀਅਲਾਈਜ਼ ਕਿ ਇਹ ਇਹ ਜਿਹੜੇ ਪਿੰਡਾਂ 'ਤੇ ਬੱਚੀ ਬੱਚੀਆਂ ਸਾਡੇ ਕੋਲ ਕੰਮ ਕਰ ਰਹੇ ਹਨ ਇਹਨਾਂ ਕੋਲ ਬੜੇ ਲਿਮਿਟਿਡ ਰਿਸੋਰਸ ਹਨ ਇਹ ਸਿਰਫ ਸਰਵਾਈਵਲ 'ਤੇ ਖੜ੍ਹੇ ਸੀ ਇਹ ਸਾਰੇ ਕਾਗਾਰ 'ਤੇ ਖੜ੍ਹੇ ਸੀ ਲੋਕ ਜੇ ਅਸੀਂ ਇਹਨਾਂ ਨੂੰ ਇਸ ਟਾਈਮ 'ਤੇ ਲੇ ਆਫ ਕਰ ਦਈਏ ਤੇ ਦੇ ਵਿਲ ਬੀ ਅੰਡਰ ਐਕਿਊਟ ਫਾਈਨੈਂਸ਼ੀਅਲ ਸਟ੍ਰੈਸ ਆਲਰੇਡੀ ਅਸੀਂ ਸੁਣਦੇ ਹਾਂ ਪੰਜਾਬ ਵਿੱਚ ਦੇ ਹੈਵ ਬੀਨ ਅਨਫੋਰਚੁਨੇਟ ਸੁਇਸਾਈਡਸ ਬਿਕੋਜ਼ ਆਫ ਫਾਈਨੈਂਸ਼ੀਅਲ ਕ੍ਰਾਈਸਿਸ ਸੋ ਵੀ ਥੋਟ ਦੈਟ ਨਾਓ ਇਜ਼ ਦਾ ਟਾਈਮ ਟੂ ਹੋਲਡ ਦੇਅਰ ਹੈਂਡ ਤੇ ਅਸੀਂ ਇਹਨਾਂ ਦੇ ਨਾਲ ਇਹਨਾਂ ਨੂੰ ਰੱਖਿਆ ਸੋ ਇਹ ਸਾਡੇ ਤੇ ਐਡੀਸ਼ਨਲ ਲੋਡ ਆ ਗਿਆ ਹੈ ਜੀ ਲੈਟ ਮੀ ਆਲਸੋ ਕਲੈਰੀਫਾਈ ਵਨ ਮੋਰ ਪੁਆਇੰਟ ਕਿ ਸਾਡਾ ਜੋ ਬੇਸਿਕ ਮਾਡਲ ਹੈ ਫਾਈਨੈਂਸ਼ੀਅਲ ਮਾਡਲ ਰਨਿੰਗ ਕਾਸਟ ਅਸੀਂ ਜੋ ਅਸੀਂ ਫੀਸ ਚਾਰਜ ਕਰਦੇ ਹਾਂ ਬੱਚਿਆਂ ਨੂੰ ਉਸ ਤੋਂ ਮੀਟ ਕਰਦੇ ਹਾਂ ਦ ਐਂਟਾਇਰ ਰਨਿੰਗ ਕਾਸਟ ਆਫ ਆਰਗੇਨਾਈਜੇਸ਼ਨ ਵਿਚ ਇਨਕਲੂਡਸ ਦੀਸ ਏਅਰਵੀ ਗਰਲਸ ਵਿਚ ਵੀ ਟ੍ਰੇਨ ਰੂਰਲ ਗਰਲਸ ਆਲ ਦ ਸਕੂਲਸ ਬੋਥ ਦ ਯੂਨੀਵਰਸਿਟੀਜ਼ ਡੀਡਿਕਸ਼ਨ ਸੈਂਟਰ ਐਂਡ ਦ ਅਕਾਲ ਹਸਪਿਟਲ ਐਟ ਬੜੂ ਸਾਹਿਬ ਇਹ ਸਾਰੇ ਕਾਸਟ ਦੀ ਮੀਟ ਕਰਨ ਵਾਸਤੇ ਸਾਡੇ ਕੋਲ ਜੋ ਸਾਡੇ ਆਪਣੇ ਐਗਜ਼ਿਸਟਿੰਗ ਫੀਸ ਹਨ ਉਸ ਨੂੰ ਅਸੀਂ ਮੀਟ ਕਰ ਲੈਂਦੇ ਹਾਂ ਇਨਫਰਾਸਟ੍ਰਕਚਰ ਡਿਵੈਲਪਮੈਂਟ ਐਂਡ ਸਰਵਿਸਿੰਗ ਆਫ ਲੋਨ ਇਹ ਦੋ ਚੀਜ਼ਾਂ ਹਨ ਜੋ ਸਾਨੂੰ ਡੋਨੇਸ਼ਨ 'ਤੇ ਸਾਨੂੰ ਬੈਂਕ ਕਰਨਾ ਪੈਂਦਾ ਅਸੀਂ ਜਿਸ ਪੇਸ 'ਤੇ ਡਿਵੈਲਪ ਕੀਤਾ ਲੋਨ ਲੈਣਾ ਲਾਜ਼ਮੀ ਸੀ ਹੁਣ $7 million ਲੋਨ ਸਾਡੇ 'ਤੇ ਖੜ੍ਹਾ ਹੈ ਅਤੇ ਸਡਨਲੀ ਤੁਹਾਡੇ ਜ਼ਿਆਦਾ ਤੁਸੀਂ ਹੁਣੇ ਅਨਾਊਂਸ ਕੀਤਾ ਕਿ ਬਈ ਮੈਚਿੰਗ ਡੋਨੇਸ਼ਨ ਪੇਪਾਲ ਦੇ ਰਿਹਾ ਹੈ ਅਤੇ $7 million ਦਾ ਲੋਨ ਬਾਕੀ ਹੈ ਜੀ 7 to 8 million ਜੇ ਅਸੀਂ ਇਸ ਵਾਰੀ ਇਸ ਵਿੰਟਰ ਸਾਰੇ ਟੀਚਾ ਕਰ ਲਈਏ USA ਦੀ ਸੰਗਤ ਕੋਲ ਬਹੁਤ ਤਾਕਤ ਹੈ ਬਹੁਤ ਸ਼ਕਤੀ ਹੈ ਜੇ ਅਸੀਂ ਇਹ ਟੀਚਾ ਕਰ ਲਈਏ ਕਿ $4 million ਥਰੂ ਪੇਪਾਲ ਅਸੀਂ ਡੋਨੇਟ ਕਰ ਦਈਏ ਅਤੇ ਜੋ ਲਾਸਟ ਈਅਰ ਅਸੀਂ ਇਹ ਐਲਾਨ ਕੀਤਾ ਸੀ ਲੈਟਸ ਮੇਕ ਬੜੂ ਸਾਹਿਬ ਡੈਟ ਫਰੀ ਵੀ ਕੈਨ ਅਚੀਵ ਦੈਟ ਟਾਰਗੇਟ ਦਿਸ ਈਅਰ ਬਾਏ ਹਾਫ ਦਾ ਅਮਾਊਂਟ If we have $4 million transferred through PayPal, it will amount to $8 million, and suddenly all this loan that is standing will be paid off. Saade vaste eh bahut vaddi madad ho jayegi, taaki fir assi jo 9% te eh loan service kar rahe haan, takriban $500,000 de kareeb assi interest pay kar rahe haan sirf. ਇਹ ਸਾਡਾ ਬਚ ਜਾਏਗਾ ਜੀ ਮੁਕਤਾ ਜੀ ਮੈਂ ਤੁਹਾਡੇ ਤੋਂ ਹੁਣ ਪੁੱਛਣਾ ਚਾਹਾਂਗੀ ਬਿਕੋਜ਼ ਤੁਸੀਂ ਸੰਸਥਾ ਦੇ ਨਾਲ ਬਿਲਕੁਲ ਸ਼ੁਰੂਆਤ ਤੋਂ ਮਤਲਬ ਤੁਸੀਂ ਸਟੂਡੈਂਟ ਵੀ ਰਹਿ ਚੁੱਕੇ ਹੋ ਐਂਡ ਹੁਣ ਤੁਸੀਂ ਯੂਨਾਈਟਿਡ ਸਟੇਟਸ ਵਿੱਚ ਇੱਥੇ ਦੀ ਸੰਗਤ ਦੇ ਨਾਲ ਲਗਾਤਾਰ ਕਮਿਊਨੀਕੇਟ ਕਰਦੇ ਹੋ ਇਸ ਬੜੂ ਸਭ ਸੰਸਥਾ ਬਾਰੇ ਇਹਨਾਂ ਦੇ ਕੰਮ ਬਾਰੇ ਕਿ ਕਿਸ ਤਰ੍ਹਾਂ ਸੰਗਤ ਨੂੰ ਇਨਵੋਲਵ ਹੋਣਾ ਚਾਹੀਦਾ ਹੈ ਸੰਗਤ ਤੁਹਾਡੀ ਬਾਹ ਫੜੇ ਤਾਂ ਕਿ ਤੁਸੀਂ ਅੱਗੇ ਗਾਂ ਜੋ ਸੰਸਥਾ ਨੇ ਕਿੰਨੀ ਹਜ਼ਾਰਾਂ ਦੀ ਬਾਹ ਫੜੀ ਹੋਈ ਹੈ ਉਹ ਛੱਡਣੀ ਨਾ ਪਏ ਮੈਂ ਚਾਹੁੰਦੀ ਹਾਂ ਤੁਸੀਂ ਕੁਛ ਸ਼ਬਦ ਸਾਨੂੰ ਹੁਣ ਇਹਦੇ ਬਾਰੇ ਦੱਸੋ ਮੁਕਤਾ ਜੀ ਤੁਸੀਂ ਮਿਊਟ 'ਤੇ ਹੋ
अश्विता जी, पहले तो मैं सारी संगत को फतेह बुलाना चाहवांगी। वाहेगुरु जी का खालसा, वाहेगुरु जी की फतेह। मैं सारी संगत को यही कहना चाहवांगी कि जिवें कोविड आया राइट, तो डॉक्टर वीर जी का मैं फोन आया तो उन्होंने कहा भी आप सारी संगत को अपील करिए दोबारा तो। मैं डॉक्टर वीर जी ने कहा, मैं क्या वीर जी आप हमने डोनेशन इकट्ठिया कीतिया है, बट वीर जी का एक बचत होया तो मैं वह कमाना सीगा राइट। सब कॉल मनोगे कि बहुत ही लाइक अच्छा जगह की हुलारा संगत वालों मिलिया, तो सब ने यहोजे पैनमिक बहुत चांसिस घट सी कि किंज सारी संगत कर पाएगी, बट उन्होंने जरा डेडिकेशन कि उन्होंने इस प्रोजेक्ट कलगीधर ट्रस्ट को अपना समझ के कि जे औखा वेला आया असी इत्थे बैठे हाँ, इन्ने ज्यादा रिसोर्सिज साढ़े को है, भुखे तो मरते नहीं डेफिनेटली राइट। बट जे इन्ना संगत की घालना के ना 35-40 साल की मेहनत संगत की सपोर्ट न यह संस्था इन्ना अगे बढ़ चुकी है, इन्ना सोहना काम कर रही है, तो असी इनू इस औखे वेले विच साथ नहीं छड़ना। तो मैं तुम्हें सही गल दसा कि जरा पेपॉल का जो मैं पता चलिया तो मैं अंकल शेयर किया, जसीमान अंकल शेयर किया, असी परसों तो ईमेल्स भी भेजनिया शुरू कीतिया कि पेपॉल जरा है वे कि जिन्हिया डोनेशन असी पेपॉल अकाउंट के थ्रू असी करांगे वो मैच होणगियां। ते अज मैनूं होर इन्नी ज्यादा खुशी, ते मेरा मन भी भर जांदा कई वारी कि अंकल ने कहा कि जिन्हिया भी डोनेशन अप टू $50,000 तक जिहड़ा हैगा कि अंकल मैच करनगे, ते प्लस जिहड़ा है कि कोई भी डोनेशन देगा ते उन्हां दा $2,500 तक जिहड़ा है कि मैच होएगा। प्लस अंकल ने कहा कि मैनू लिंक भेजो ते मैं भी पेपॉल दे थ्रू करांगा। सो साडी देखिया जाए डोनेशन चार गुणा हो जाएगा, तो साडा एक $100 लाइक $400 बन जाएगा, ते बहुत वड्डा डिफरेंस है, ते इस टाइम साडे वास्ते बहुत कुछ है, थोड़ा नहीं बहुत वड्डी गल हैगी राइट जी। ते सो सारे मैनू लगदा कि मैं कल भी साडा प्रोग्राम हुआ सी, मैं ओहदे विच वी संगत नूं कहा सी विद डिफरेंट मीडिया कि यह डॉक्टर वीर जी ने कल्या ने ठेका नहीं चुकया होया, या बाबा जी ने नहीं चुकया होया, ना बाबा जी दे बच्चे ना डॉक्टर वीर जी दे बच्चे, यह सारे पंथ दे बच्चियां दी एजुकेशन दी गल है, उन्हां दे फ्यूचर दी गल है। ते जिहड़े जिवें वीर जी ने कहा 6,000 जिहड़े कि इंप्लॉय हैगे ने, उन्हां दी भी जिम्मेवारी साडे सारे पंथ दा ही फर्ज बनदा है। किसी ने भी इंडिया नहीं केयर करनी अश्विता जी, लाइक स्कूल साडे वधन कटन पूरे मुल्क नूं नहीं फर्क पैना, फर्क सिर्फ साडे पंजाब दे विच साडे गुरुआं दी धरती नूं पैना फर्क ना। ते सो जिन्ना भी काम हो रहा है साडे गुरचरण सिंह साजवीर जी ने वह हमेशा कहिंदे ने हिस्ट्री लिखी जाएगी, एक टाइम आएगा कि लोग याद करेंगे कि संत अतर सिंह जी सी, संत तेजा सिंह जी सी, बाबा जी लाइक ढोल वजा वजा के मंगते बन बन के पूरी दुनिया दे विच गए, ट्रैवल किया, जिवें हुण असीं सारे भी ढोल वजा रहे हां मंग रहे हां, बट ये आने वाली साडियां जनरेशन याद करनगियां कि कहो जिहा एक मॉडल जिहड़ा कलगीधर ट्रस्ट ने खड़ा किया सी, जदों उत्थे फल उगणगे सोहणे सोहणे दरख्त जरा बीज पा रहे ने, हुंदी मेहनत है, पर अगले 20 साल बाद ऐयो कई हजारां बच्चा जदों निकल के अगे आएगा, पर ओ बच्चियां ने लाइक हुण जे नहीं सांभिया ते उहनां ने कल नूं कहना कि असीं ते बच्चे सीगे, तुसीं सारा पंथ किथे सी राइट। ते क्योंकि अपने वास्ते ते पता अश्मिता जी मैं कहनी हां कि अपने आप बच्चियां वास्ते जिन्ना मर्जी कर लो नो थैंक्स, बड़ा मैं परसनल हो रही हाँ, बट पंथ की गल परसनल होना भी चाहिए, बट जो सुख ए मिलता है ना वो अपने बच्चों की सेवा करके भी मनु ते नहीं मिलता है, आई डोंट नो, बड़े अच्छे ने मेरे बच्चे, मैं वो गल नहीं कर दी, बट एक रूहानियत है लाइक ना, इतने तुम बच्चों जिन्ना मर्जी दे लो आईफोन दे दो, इन्होंने घुमा लो फरा लो फरा लो, वी आर सैड पर मैं गल करूं बच्चा भी जिंदगी च बना दांगे ना
ਉਹਨੇ ਆਪਣੀਆਂ ਸੱਤ ਪੀੜ੍ਹੀਆਂ ਤੇ ਸਾਂਭ ਲੈਣੀਆਂ ਨੇ ਕੈਲੀਫੋਰਨੀਆ ਜ਼ੋਨ ਹੈ ਅਸੀਂ ਉਹਨਾਂ ਨੂੰ ਕਾਲ ਕਰਾਂਗੇ ਤੇ ਉਹਨਾਂ ਦਾ ਇਵਨ ਕਿ ਜਿਨ੍ਹਾਂ ਨੂੰ ਨਹੀਂ ਪਤਾ ਕਿ ਹਾਊ ਵੀ ਕੈਨ ਡੋਨੇਟ ਫਰੋਮ ਦਾ ਪੇਪਾਲ ਅਸੀਂ ਉਹਨਾਂ ਨੂੰ ਪੂਰੀ ਗਾਈਡੈਂਸ ਦਾਂਗੇ ਤੁਹਾਡੀ ਇਨਫੋਰਮੇਸ਼ਨ ਇਸੇ ਤਰ੍ਹਾਂ ਕਰਦੇ ਰਹਾਂਗੇ, ਤੁਸੀਂ ਵੀ ਜੁੜੇ ਰਹੋ, ਮਿਲਦੇ ਹਾਂ ਬ੍ਰੇਕ ਤੋਂ ਉਸ ਪਾਰ। ਬ੍ਰੇਕ ਤੋਂ ਬਾਅਦ ਸਾਰਿਆਂ ਦਾ ਇੱਕ ਵਾਰੀ ਫਿਰ ਸਵਾਗਤ, ਤੁਸੀਂ ਵੇਖ ਰਹੇ ਹੋ ਸਪੈਸ਼ਲ ਲਾਈਵ ਪ੍ਰੋਗਰਾਮ ਬੜੀ ਸਭ ਕਲਗੀਧਰ ਟਰੱਸਟ ਦੀ ਟੀਮ ਸਾਡੇ ਨਾਲ ਜੁੜੀ ਹੈ ਅਤੇ ਕੁਛ ਸਪੋਰਟਰਸ ਵੀ ਆਪਣਾ ਐਕਸਪੀਰੀਅੰਸ ਸ਼ੇਅਰ ਕਰਨ ਲਈ ਅੱਜ ਸ਼ਾਮ ਨੂੰ ਸਾਨੂੰ ਜੁਆਇਨ ਕਰੇ। ਇੱਕ ਵਾਰੀ ਫਿਰ ਸਾਰਿਆਂ ਦਾ ਸਵਾਗਤ ਪ੍ਰੋਗਰਾਮ ਦੇ ਵਿੱਚ। ਖਾਸ ਇਸ ਸੈਗਮੈਂਟ ਦੇ ਵਿੱਚ ਸਾਨੂੰ ਹੁਣ ਜੁਆਇਨ ਕਰ ਰਹੇ ਮੇਜਰ ਗੁਰਚਰਨ ਸਿੰਘ ਜੱਜ ਸਾਹਿਬ ਫਰੋਮ ਸ਼ਿਕਾਗੋ। ਗੁਰਚਰਨ ਜੀ, ਤੁਸੀਂ ਬਹੁਤ ਇੱਕ ਵੱਡੇ ਲੈਵਲ 'ਤੇ ਆਪਾਂ ਕਹਿ ਸਕਦੇ ਹਾਂ ਸਪੋਰਟ ਕਰਦੇ ਹੋ ਇਸ ਸੰਸਥਾ ਦੀ ਅਤੇ ਪੁਰਾਣੇ ਤੋਂ ਜੁੜੇ ਹੋਏ ਹੋ। ਸਭ ਤੋਂ ਪਹਿਲੇ ਤਾਂ ਮੈਂ ਤੁਹਾਡਾ ਪ੍ਰੋਗਰਾਮ ਦੇ ਵਿੱਚ ਸਵਾਗਤ ਕਰਨਾ ਚਾਹਾਂਗੀ। ਗੁਰਚਰਨ ਜੀ, ਹਾਂਜੀ ਹਾਂਜੀ, ਤੁਹਾਡਾ ਪ੍ਰੋਗਰਾਮ ਦੇ ਵਿੱਚ ਸਵਾਗਤ ਸਰ। Hello. Hanji. Hello, sat sri akal ji. Ji ji ji, good to have you Gurcharan ji. And sanu is program de vich bahut vadiya lagda hai, na ke sirf jadon badu sahab di team aandi hai, but jo apa keh sakde ha average jo sade viewers han jo support vi karde hai sanstha nu, oh vi jud ke apna perspective thoda ja share karde ki kis tarah tusi jude and kis tarah tuhanda experience reha hai inne saalan da, ਤੁਸੀਂ ਸਪੋਰਟ ਕਰ ਰਹੇ ਹੋ, ਤੁਹਾਡੀ ਕੀ ਐਕਸਪੈਕਟੇਸ਼ਨ ਸੀਗੀਆਂ ਐਂਡ ਤੁਹਾਨੂੰ ਕਿਸ ਚੀਜ਼ 'ਤੇ ਸਭ ਤੋਂ ਜ਼ਿਆਦਾ ਪ੍ਰਾਊਡ ਮਹਿਸੂਸ ਹੁੰਦਾ ਹੈ ਅੱਜ ਤੁਸੀਂ ਇਸ ਸੰਸਥਾ ਦੀ ਬਾਰੇ ਗੱਲ ਕਰਦੇ ਹੋ? ਸੋ ਗੁਰਚਰਨ ਜੀ, ਮੈਂ ਸ਼ੁਰੂ ਕਰਨਾ ਚਾਹਾਂਗੀ, ਥੋੜ੍ਹਾ ਜਿਹਾ ਤੁਸੀਂ ਸਾਨੂੰ ਦੱਸੋ ਕਿਸ ਤਰ੍ਹਾਂ ਤੁਸੀਂ ਇਨਵੋਲਵ ਹੋਏ ਸੰਸਥਾ ਦੇ ਨਾਲ ਅਤੇ ਕਿਸ ਤਰ੍ਹਾਂ ਤੁਹਾਡਾ ਇੰਨੇ ਚਿਰ ਦਾ ਐਕਸਪੀਰੀਅੰਸ ਰਿਹਾ ਹੈ ਬੜੂ ਸਾਹਿਬ ਦੇ ਨਾਲ? ਮੈਨੂੰ ਅਮਰੀਕਾ ਆਏ ਨੂੰ ਕੋਈ 50 ਸਾਲ ਹੋ ਗਏ ਨੇ, 50 ਸਾਲ ਮੈਨੂੰ ਹੋ ਗਿਆ ਨੇ ਆਏ ਨੂੰ ਇੱਥੇ ਜੀ। ਤੇ ਉਹ ਤੋਂ ਬਾਅਦ 1990 'ਚ ਬਾਬਾ ਜੀ ਅਤੇ ਡਾਕਟਰ ਖੇਮ ਸਿੰਘ ਜੀ ਗਿੱਲ ਨੇ ਆਉਣਾ ਸ਼ੁਰੂ ਕੀਤਾ ਸੀਗਾ ਜੀ, ਜਦ ਤੋਂ ਮੈਂ ਜੁੜਿਆ ਹੋਇਆ ਹੈਗਾ ਜੀ। ਅਤੇ ਉਹ ਤੋਂ ਬਾਅਦ ਮੈਨੂੰ ਬਹੁਤ, ਮੇਰੀ ਫੈਮਿਲੀ ਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਜੋ ਅਸੀਂ ਦਸਵੰਧ ਹੈਗੀ ਹੈ, ਕਮਿਊਨਿਟੀ ਦੀ ਵੀ ਰਿਸਪੋਂਸੀਬਿਲਟੀ ਦੇਣੀ ਪੈਂਦੀ ਹੈ, ਲੇਕਿਨ ਜ਼ਿਆਦਾ ਸਾਨੂੰ ਖੁਸ਼ੀ ਹੁੰਦੀ ਹੈ ਕਿ ਅਸੀਂ ਬੜੂ ਸਾਹਿਬ ਲਈ ਆਪਣੀ ਦਸਵੰਧ ਜਿੰਨੀ ਭੇਜ ਸਕਦੇ ਹਾਂ ਅਸੀਂ ਸਾਰੀ ਫੈਮਿਲੀ ਭੇਜਦੀ ਹੈ ਜੀ ਜੀ। ਐਂਡ ਗੁਰਚਰਨ ਜੀ, ਜਦੋਂ ਤੁਸੀਂ ਵੇਖਦੇ ਹੋ ਕਿ ਤੁਹਾਡਾ ਜੋ ਕੰਟਰੀਬਿਊਸ਼ਨ ਹੈਗੀ ਸੰਸਥਾ ਦੇ ਵਿੱਚ, ਕਿਸ ਤਰ੍ਹਾਂ ਉਹਨੂੰ ਯੂਜ਼ ਕੀਤਾ ਜਾ ਰਿਹਾ, ਤੁਹਾਨੂੰ ਸਭ ਤੋਂ ਜ਼ਿਆਦਾ ਕਿਸ ਚੀਜ਼ ਦੇ ਨਾਲ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਕੀ ਕੰਮ ਹੋ ਰਿਹਾ ਪੰਜਾਬ ਦੇ ਵਿੱਚ ਸਾਡੀ ਅਗਲੀ ਪੀੜ੍ਹੀ ਲਈ, ਉਹਨਾਂ ਨੂੰ ਸਕਸੈਸਫੁਲ ਬਣਾਉਣ ਲਈ ਇੱਕ ਜਨਰੇਸ਼ਨਲ ਲੈਵਲ 'ਤੇ ਕਿਸ ਚੀਜ਼ ਤੁਹਾਨੂੰ ਸਭ ਤੋਂ ਜ਼ਿਆਦਾ ਖੁਸ਼ੀ ਦਿੰਦੀ ਹੈ? ਮੈਂ ਥੋੜ੍ਹੀ ਪਿੱਛੇ ਜਾਣਾ ਕਿ ਮੈਂ ਲੁਧਿਆਣੇ ਨੂੰ ਬਿਲੋਂਗ ਕਰਦਾ, ਉੱਥੇ ਇੱਕ ਸਕੂਲ ਹੈ ਜਿਹੜਾ ਬਹੁਤ ਹੀ ਚੰਗਾ ਸਕੂਲ ਹੈ, ਜਿਹੜਾ 1908 ਵਿੱਚ ਸੰਤ ਤਤਰ ਸਿੰਘ ਜੀ ਮਹਾਰਾਜ ਨੇ ਜਿਹਦੀ ਨਿਊਂ ਰੱਖੀ ਸੀ ਔਰ ਮਹਾਰਾਜਾ ਨਾਭਾ ਨੇ ਜ਼ਿਆਦਾ ਸਪੋਰਟ ਕੀਤਾ ਸੀ, ਉਹ ਸਕੂਲ ਹੈ ਮਾਲਵਾ ਖਾਲਸਾ ਹਾਈ ਸਕੂਲ। ਉਸ ਵਕਤ ਅਤੇ ਬਾਅਦ 'ਚ ਵੀ 1952 ਤੱਕ ਜਦ ਮੈਂ ਉੱਥੇ ਸੀਗਾ, ਸਿਰਫ ਲੁਧਿਆਣੇ 4 ਸਕੂਲ ਹੁੰਦੇ ਸੀਗੇ ਐਂਡ ਦੈਟ ਸਕੂਲ ਮਾਲਵਾ ਖਾਲਸਾ ਹਾਈ ਸਕੂਲ ਵਾਜ ਦਾ ਬੈਸਟ ਸਕੂਲ। ਮਜੋਰਟੀ ਜਿਹੜੀ ਉੱਥੋਂ ਨਾ ਸ਼ਹਿਰ ਦੇ ਨਿਆਣੇ ਵੀ ਆਉਂਦੇ ਸੀ ਔਰ 10-12 ਮੀਲ ਦੇ ਏਰੀਏ 'ਚ ਪਿੰਡਾਂ 'ਚੋਂ ਸਾਈਕਲਾਂ 'ਤੇ ਆ ਕੇ ਪੜ੍ਹਾਈ ਕਰਦੇ ਸੀ। ਔਰ ਸ਼ਾਇਦ ਤੁਹਾਨੂੰ ਪਤਾ ਨਹੀਂ ਹੋਊਗਾ, ਮੈਂ ਦੋ ਤਿੰਨ ਐਗਜ਼ਾਮਪਲਾਂ ਦਿੰਦਾ। ਇੰਡੀਆ 'ਚੋਂ ਜਿਹੜਾ ਇੱਕ ਪਹਿਲਾ ਮਾਊਂਟ ਐਵਰੈਸਟ 'ਤੇ ਗਿਆ ਜੀ, ਉਹ ਸਿੱਖ ਸੀ। ਉਹ ਸਿੱਖ ਜਿਹੜਾ ਸੀ ਮੇਰਾ ਕਲਾਸਮੇਟ ਸੀ, ਕਰਨਲ ਅਵਤਾਰ ਸਿੰਘ ਚੀਮਾ ਪੈਰਾਸ਼ੂਟ ਰੈਜੀਮੈਂਟ ਦਾ, ਉਹ ਪੈਰਾਸ਼ੂਟ 'ਤੇ ਜਾਣ ਐਵਰੈਸਟ 'ਤੇ ਜਾਣ ਵਾਲਾ ਪਹਿਲਾ ਸਿੱਖ ਸੀਗਾ, ਇੰਡੀਅਨ ਸੀ। ਔਰ
ਦੂਜਾ ਉੱਥੇ ਬੈਸਟ ਐਜੂਕੇਸ਼ਨ ਮੈਨੂੰ ਆਈ ਫੀਲ ਹੈਪੀ ਕਿ ਮੈਨੂੰ ਉੱਥੇ ਬੜੀ ਚੰਗੀ ਐਜੂਕੇਸ਼ਨ ਮਿਲੀ ਔਰ ਮੈਂ ਸਕੂਲ 'ਚੋਂ ਵੀ ਟੋਪ ਕੀਤਾ ਅਤੇ ਉਹ ਤੋਂ ਬਾਅਦ ਫਿਰ ਮੈਨੂੰ ਕਾਲਜ ਜਾਣ ਦਾ ਮੌਕਾ ਮਿਲਿਆ ਗੌਰਮੈਂਟ ਕਾਲਜ ਲੁਧਿਆਣੇ ਜਿਹਦੇ ਵਿੱਚ ਸਾਇੰਸ ਸਟ੍ਰੀਮ ਜਾਣ ਲਈ ਤੁਹਾਨੂੰ ਬਹੁਤ ਹਾਈ ਫਸਟ ਡਿਵੀਜ਼ਨ ਚਾਹੀਦੀ ਸੀ ਮੈਂ ਉੱਥੇ ਗਿਆ ਉਹ ਤੋਂ ਬਾਅਦ ਮੈਨੂੰ ਬੀ ਆਈ ਟੀ ਐਸ ਪਲਾਨੀ 'ਚ ਐਡਮਿਸ਼ਨ ਮਿਲ ਗਈ ਸੋ ਮੇਰੀ ਜਿਹੜੀ ਫਾਊਂਡੇਸ਼ਨ ਸੀ ਨਾ ਪੜ੍ਹਾਈ ਦੀ ਉਹ ਸਕੂਲ ਤੋਂ ਸ਼ੁਰੂ ਹੋਈ ਸੀ ਔਰ ਮੈਨੂੰ ਉਹੀ ਖੁਸ਼ੀ ਹੁੰਦੀ ਹੈ ਜੋ ਦੇਖ ਕੇ ਬੜੂ ਸਾਹਿਬ ਦੇ ਸਟੂਡੈਂਟਸ ਨੇ ਜਿਹੜੀ ਅਕੈਡਮੀਆਂ ਨੇ ਉਹ ਮੋਸਟਲੀ ਇੱਕ ਸ਼ਹਿਰ 'ਚ ਬਾਕੀ ਪਿੰਡਾਂ 'ਚ ਨੇ ਔਰ ਮੋਸਟਲੀ ਪਿੰਡਾਂ ਦੇ ਨਿਆਣੇ ਪੜ੍ਹਦੇ ਨੇ ਉਹਨਾਂ ਦਾ ਰਿਜ਼ਲਟ ਦੇਖ ਕੇ ਬਹੁਤ ਖੁਸ਼ੀ ਹੁੰਦੀ ਹੈ ਵੀ ਕਿੰਨੇ ਆਪਣੇ ਪਿੰਡਾਂ ਦੇ ਨਿਆਣੇ ਫਿਊਚਰ ਵਿੱਚ ਕਿੱਥੇ ਜਾਣਗੇ ਕਿੱਥੇ ਤੇ ਕਿੱਥੇ ਜਾਣਗੇ ਕਿ ਉਹਨਾਂ ਨੂੰ ਐਜੂਕੇਸ਼ਨ ਪਹਿਲਾਂ ਫੈਸਿਲਿਟੀ ਸੀ ਨਹੀਂ ਜੋ ਬਾਬਾ ਜੀ ਨੇ ਜਿਹਨਾਂ ਨੂੰ ਜੈਨੂਨ ਮੈਂ ਕਹਿੰਦਾ ਉਹਨਾਂ ਪੰਥ ਰਤਨ ਨੇ ਔਰ ਵਿਦਿਆ ਮਾਰਤਨ ਜਿਹੜਾ ਅਕਾਲ ਤਖ਼ਤ ਸਾਹਿਬ ਨੇ ਹੁਣ ਦਿੱਤਾ ਉਹ ਜੈਨੂਨ ਹੈ ਉਹ ਡਿਜ਼ਰਵ ਕਰਦੇ ਨੇ ਉਹ ਤੋਂ ਬਾਅਦ ਜਿਹੜੇ ਹੁਣ ਡਾਕਟਰ ਦਵਿੰਦਰ ਸਿੰਘ ਅਤੇ ਉਹਨਾਂ ਦੀ ਵਾਈਫ ਡਾਕਟਰ ਨਿਰਮਲ ਕੌਰ ਜੋ ਕਰ ਰਹੇ ਨੇ ਬਿਲਕੁਲ ਤਿਆਗ ਬਿਲਕੁਲ ਸਾਰੀ ਅਸੀਂ ਘਰ 'ਚ ਵੀ ਗੱਲ ਕਰਦੇ ਹਾਂ ਵੀ ਇਹੋ ਜਿਹਾ ਤਿਆਗੀ ਸਾਨੂੰ ਇਨਸਾਨ ਕੋਲ ਹਾਲੇ ਤੱਕ ਸਾਡੇ ਖਿਆਲ 'ਚ ਨਹੀਂ ਆਇਆ ਇਹ ਬਹੁਤ ਚੰਗਾ ਹੋਏਗਾ ਔਰ ਦੂਜਾ ਮੈਂ ਇਹ ਚਾਹੁੰਦਾ ਦੇਖੋ ਆਪਾਂ ਹੋਰ ਕੁਛ ਨਹੀਂ ਕਰ ਸਕਦੇ ਜੇ ਆਪਾਂ ਕਰ ਸਕਦੇ ਹਾਂ ਇੱਥੇ ਬੈਠੇ ਹੁਣ ਰਿਟਾਇਰ ਹੋ ਗਏ ਬੱਚੇ ਆਪਣੇ ਚੰਗੀ ਪੋਜੀਸ਼ਨ ਉੱਤੇ ਆਪਾਂ ਨੂੰ ਵੱਧ ਤੋਂ ਵੱਧ ਪੈਸੇ ਇੰਡੀਆ 'ਚ ਉਹਨਾਂ ਨੂੰ ਅਕੈਡਮੀ ਨੂੰ ਭੇਜਣੇ ਚਾਹੀਦੇ ਨੇ ਕਿ ਉਹ ਜਿਹੜੇ ਪਿੰਡਾਂ ਦੇ ਬੱਚਿਆਂ ਦੇ ਕੰਮ ਆ ਰਹੇ ਨੇ ਕਿਉਂਕਿ ਯੂਨੀਵਰਸਿਟੀ ਇਹ ਬੜੂ ਸਾਹਿਬ ਵਾਲੇ ਅਬਾਊਟ 30% ਸਟੂਡੈਂਟਸ ਜਿਹੜੇ ਨੇ ਉੱਥੇ ਉਹ ਉਹਨਾਂ ਨੂੰ ਏਡ ਮਿਲਦੀ ਆ ਉੱਥੇ ਕੋਈ ਫਰੀ ਨੇ ਜਾਂ ਕੁਛ ਹੋਰ ਏਡ ਦੀ ਜਾਂਦੀ ਹੈ ਉਹ ਸਰ ਬੱਚਿਆਂ ਦੇ ਲਈ ਆਪਾਂ ਜਿੰਨਾ ਕਰ ਸਕਦੇ ਹਾਂ ਉਹ ਕਰਨਾ ਚਾਹੀਦਾ ਔਰ ਸਾਡੀ ਤਾਂ ਫੈਮਿਲੀ ਦੀ ਇਹੀ ਹੈ ਵੀ ਜਿੰਨਾ ਅਸੀਂ ਕਰ ਸਕਾਂਗੇ ਵੀ ਵਿਲ ਡੂ ਜੀ ਥੈਂਕ ਯੂ ਸੋ ਮਚ ਗੁਰਚਰਨ ਜੀ ਤੁਸੀਂ ਇੰਨੇ ਆਪਾਂ ਕਹਿ ਸਕਦੇ ਹਾਂ ਪੈਸ਼ਨੇਟਲੀ ਆਪਣਾ ਐਕਸਪੀਰੀਅੰਸ ਸਾਡੇ ਨਾਲ ਦਿਲੋਂ ਸ਼ੇਅਰ ਕੀਤਾ ਆਈ ਐਮ ਸ਼ੋਰ ਇਹ ਚੀਜ਼ ਮੋਟੀਵੇਟਿੰਗ ਸਾਡੇ ਵਿਊਰਸ ਲਈ ਬਹੁਤ ਹੋਏਗੀ ਅਨਫੋਰਚੁਨੇਟਲੀ ਸਮਾਂ ਸਾਡੇ ਕੋਲ ਜ਼ਿਆਦਾ ਨਹੀਂ ਰਹਿ ਗਿਆ ਜੈਸੀ ਜੀ ਮੈਂ ਤੁਹਾਡੇ ਨਾਲ ਪੁੱਛਣਾ ਚਾਹਾਂਗੀ ਜਾਂਦੇ ਜਾਂਦੇ ਕਿ ਵਿਊਅਰਸ ਨੂੰ ਅਗਰ ਤੁਸੀਂ ਇੱਕ ਮੈਸੇਜ ਦੇਣਾ ਚਾਹੋਗੇ ਅੱਜ ਜਦੋਂ ਇੱਕ ਇੰਨੀ ਵੱਡੀ ਇੰਨੀ ਵਧੀਆ ਅਨਾਊਂਸਮੈਂਟ ਟੀਮ ਵੱਲੋਂ ਦੱਸੀ ਗਈ ਸਾਨੂੰ ਪੇਪਾਲ ਦੀ ਡੋਨੇਸ਼ਨ ਮੈਚਿੰਗ ਨੂੰ ਲੈ ਕੇ ਅਤੇ ਇਨ ਜਨਰਲ ਉਹਨਾਂ ਦੀ ਕੰਟਰੀਬਿਊਸ਼ਨ ਨੂੰ ਲੈ ਕੇ ਤੁਸੀਂ ਕੀ ਕਲੋਜ਼ਿੰਗ ਵਰਡਸ ਕਹਿਣਾ ਚਾਹੋਗੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਮੈਂ ਇਹ ਕਹਾਂਗਾ ਕਿ ਇਹ ਦਿਸ ਇਜ਼ ਦ ਬੈਸਟ ਇਨਵੈਸਟਮੈਂਟ ਬੈਸਟ ਵੀ ਕੈਨ ਮੇਕ ਜੀ ਪੰਜਾਬ ਅਤੇ ਜੇ ਤੁਸੀਂ ਅੱਜ ਇਹ ਹਿੱਸਾ ਪਾ ਸਕੋ ਜ਼ਰੂਰ ਕੋਸ਼ਿਸ਼ ਕਰੋ ਮੈਂ ਤੁਹਾਨੂੰ ਗਰੰਟੀ ਦਿੰਦਾ ਕਿ ਇਹਦੇ ਵਿੱਚ ਤੁਹਾਡੀ ਬਹੁਤ ਖੁਸ਼ੀ ਹੋਏਗੀ ਤੁਸੀਂ ਬਹੁਤ ਸਾਨੂੰ ਸੈਟਿਸਫੈਕਸ਼ਨ ਮਿਲੇਗੀ ਅਤੇ ਇਹ ਕੰਮ ਬਹੁਤ ਅੱਛਾ ਹੈ ਜ਼ਰੂਰ ਜ਼ਰੂਰ ਇਹ ਕੰਮ ਵਿੱਚ ਹਿੱਸਾ ਪਾਓ ਕਦੇ ਵੀ ਕੋਈ ਲੋੜ ਪਵੇ ਮੈਨੂੰ ਕਾਲ ਕਰੋ ਜੇ ਤੁਸੀਂ ਬੜੂ ਸਾਹਿਬ ਵਾਲੇ ਤੁਹਾਨੂੰ ਕੋਈ ਵੀ ਕੁਐਸਚਨ ਹੋਵੇ ਕੋਈ ਵੀ ਹੋਵੇ ਯੂ ਕੈਨ ਕਾਲ ਮੀ ਤੁਹਾਨੂੰ ਇਹ ਮੁਕਤਾ ਕੋਲੋਂ ਤੁਹਾਨੂੰ ਮੇਰਾ ਨੰਬਰ ਮਿਲ ਸਕਦਾ ਅਤੇ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਅਤੇ ਆਈ ਥਿੰਕ ਇਟਸ ਅ ਵੰਡਰਫੁਲ ਵੰਡਰਫੁਲ ਥਿੰਗ ਜਸ ਪੰਜਾਬੀ ਇਜ਼ ਡੂਇੰਗ ਟੂ ਹੈਲਪ ਬੜੂ ਸਾਹਿਬ ਐਂਡ ਰੱਬ ਸਭ ਦਾ ਰਾਖਾ ਹੋਵੇ ਸਭ ਦਾ ਥੈਂਕ ਯੂ ਜੈਸੀ ਜੀ ਇੱਕ ਵਾਰੀ ਫਿਰ ਮੈਨੂੰ ਪਤਾ ਤੁਸੀਂ ਤਾਂ ਇਹ ਚੀਜ਼ ਨਹੀਂ ਕਹੋਗੇ ਬਟ ਸਾਨੂੰ ਜ਼ਰੂਰ ਕਹਿਣੀ ਚਾਹੀਦੀ ਹੈ ਕਿ ਇਹ ਡੋਨੇਸ਼ਨਸ ਜੋ ਡੋਨੇਸ਼ਨਸ ਬੜੂ ਸਾਹਿਬ ਵੱਲ ਦਿੱਤੀਆਂ ਜਾਣਗੀ ਉਹਨਾਂ ਨੂੰ ਤੁਸੀਂ ਵੀ ਮੈਚ ਕਰੋਗੇ ਅਪ ਟੂ $50,000 ਵਿਚ ਇਜ਼ ਅ ਹਿਊਜ ਹਿਊਜ ਥਿੰਗ ਮੁਕਤਾ ਜੀ ਕਲੋਜ਼ਿੰਗ ਵਿੱਚ ਇੱਕ ਵਾਰੀ ਫਿਰ ਤੁਸੀਂ ਵਿਊਅਰਸ ਨੂੰ ਕੀ ਦੱਸਣਾ ਚਾਹੁੰਦੇ ਹੋ ਮੈਂ ਚਾਹੁੰਦੀ ਤੁਸੀਂ ਇੱਕ ਵਾਰੀ ਫਿਰ ਸਾਨੂੰ ਦੱਸੋ ਕਿਉਂਕਿ ਇਹ ਪੇਪਾਲ ਦੀ ਚੀਜ਼ ਇੰਨੀ ਵੱਡੀ ਹੈ ਲਿਟਰਲੀ $1 ਦਿੱਤਾ ਹੋਇਆ ਤਿੰਨ ਗੁਣਾ ਚਾਰ ਗੁਣਾ ਮਲਟੀਪਲਾਈ ਹੋ ਕੇ ਤੁਹਾਡੇ ਕੋਲ ਪਹੁੰਚੇਗਾ ਪੇਪਾਲ ਇੰਨੀ ਵੱਡੀ ਸੰਸਥਾ ਹੈ ਦ ਫੈਕਟ ਦੈਟ ਉਹ ਤੁਹਾਡੇ ਨਾਲ ਰਲ ਕੇ ਇਹ ਚੀਜ਼ ਕਰ ਰਿਹਾ ਇਜ਼ ਅ ਹਿਊਜ ਹਿਊਜ ਅਕੰਪਲਿਸ਼ਮੈਂਟ ਮੁਕਤਾ ਜੀ ਤੁਸੀਂ ਮਿਊਟ ਹੋ ਸਾਰੀ ਸੰਗਤ ਨੂੰ ਬਹੁਤ ਬਹੁਤ ਥੈਂਕ ਯੂ ਕਹਿਣਾ ਚਾਹਾਂਗੀ ਕਿ 8-10 ਟੈਕਸਟ ਮੈਸੇਜਿਸ ਆਏ ਨੇ ਐਂਡ 2-3 ਕਾਲਸ ਆਲਸੋ ਆਈਆਂ ਤੇ ਜਿਹੜੇ ਵੀ ਅਮਾਊਂਟ ਪਲੈਜ ਹੋਏ ਹੈਗੇ ਨੇ ਤੇ ਉਹਨਾਂ ਨੂੰ ਡੈਫੀਨੇਟਲੀ ਅਸੀਂ ਆਫਟਰ ਦਿਸ ਸ਼ੋਅ ਤੇ ਕਾਲ ਕਰਾਂਗੇ
ਗੁਰਚਰਨ ਸਿੰਘ ਚਾਜਵੀਰ ਜੀ ਦਾ ਕਿ ਇਹ ਸਾਰੇ ਵੱਡੇ ਵੱਡੀਆਂ ਰੂਹਾਂ ਜਿਹੜੀਆਂ ਕਿ ਮੇਰੀ ਤੇ ਬੈਕਬੋਨ ਨੇ ਤੇ ਬੜਾ ਹਿੰਮਤ ਮਿਲਦਾ ਹੈ ਬਾਬਾ ਜੀ ਦੀ ਪਿੱਛੋਂ ਜਿਹੜਾ ਆਸ਼ੀਰਵਾਦ ਬਲੈਸਿੰਗ ਹੈਗੀ ਹੈ ਤੇ ਉਹ ਚੀਜ਼ ਲਈ ਜਾ ਰਹੀ ਹੈਗੀ ਬਾਬਾ ਜੀ ਨੂੰ ਜਦੋਂ ਵੀ ਫੋਨ ਕਰੋ ਤੇ ਮੈਂ ਪੁੱਛਦੀ ਸਿਹਤ ਦਾ ਕੀ ਹਾਲ ਹੈ ਤੇ ਕਹਿੰਦੇ ਨੇ ਤੇ ਹੁਣ ਬੁੱਢਾ ਹੋ ਗਿਆ ਵਾ ਹੁਣ ਜਾਣ ਦਾ ਟਾਈਮ ਆ ਗਿਆ ਤੇ ਤੁਸੀਂ ਸਾਰਿਆਂ ਨੇ ਰਲ ਕੇ ਇਹ ਸਾਰੇ ਕਾਰਜ ਪੂਰੇ ਕਰਨੇ ਨੇ ਤੇ ਮਨ ਵੀ ਖਾਸ ਹੋ ਜਾਂਦਾ ਹੈ ਪਰ ਸਾਧ ਸੰਗਤ ਜੀ ਇਹ ਸਾਡੀ ਸਾਰਿਆਂ ਦੀ ਰਿਸਪੋਂਸੀਬਿਲਿਟੀ ਹੈ ਤੇ ਅਸੀਂ ਆਪਣੇ ਕਮਾਈ ਦੇ ਵਿੱਚੋਂ ਅਸੀਂ ਇਹ ਦਸਪੰਸ ਕੱਢ ਕੇ ਤੇ ਸਭ ਤੋਂ ਵੱਡਾ ਲੰਗਰ ਇਸ ਟਾਈਮ ਐਜੂਕੇਸ਼ਨ ਦਾ ਹੀ ਲੰਗਰ ਹੈਗਾ ਵੇ ਇਸ ਤੋਂ ਵੱਡੀ ਹੋਰ ਕੋਈ ਵੀ ਸੇਵਾ ਨਹੀਂ ਹੋ ਸਕਦੀ ਪਲੀਜ਼ ਕਾਲ ਮੀ ਮਾਈ ਨੰਬਰ ਇਜ਼ 972-693-1077 ਜਿਹੜਾ ਕਿ ਸਕਰੋਲ ਤੇ ਵੀ ਸ਼ੋਅ ਹੋ ਰਿਹਾ ਤੁਸੀਂ ਪਲੀਜ਼ ਤੁਹਾਡੀਆਂ ਕੰਟਰੀਬਿਊਸ਼ਨ 4 ਗੁਣਾ ਹੋਣੀਆਂ ਨੇ ਸੋ ਤੁਸੀਂ $10 ਦਿੰਦੇ ਹੋ ਤੇ $40 ਬਣਦੇ ਨੇ ਤੁਸੀਂ ਅਮਾਊਂਟ ਬਿਲਕੁਲ ਵੀ ਨਾ ਦੇਖੋ ਤੁਸੀਂ ਪਲੀਜ਼ ਕੰਟਰੀਬਿਊਟ ਕਰੋ ਕਿ ਸਾਨੂੰ ਬਹੁਤ ਜ਼ਿਆਦਾ ਜ਼ਿਆਦਾ ਸੰਗਤਾਂ ਦੇ ਸਹਿਯੋਗ ਦੀ ਲੋੜ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਐਂਡ ਆਫ ਕੋਰਸ ਲਾਸਟ ਬਟ ਨਾਟ ਲੀਸਟ ਡਾਕਟਰ ਦਵਿੰਦਰ ਜੀ ਕੀ ਤੁਸੀਂ ਅੱਜ ਮੈਸੇਜ ਛੱਡਣਾ ਚਾਹੋਗੇ ਆਪਣੀ ਸਾਡੇ ਵਿਊਅਰਸ ਲਈ ਮੈਂ ਜੀ ਆਈ ਜਸਟ ਟੇਕ ਆਫ ਫਰੋਮ ਵੇਅਰ ਆਪਣਾ ਗੁਰਚਰਨ ਸਿੰਘ ਜੀ ਲੈਫਟ ਕਿ ਪਹਿਲਾਂ ਤਾਂ ਮੈਂ ਇੱਕ ਕਲੈਰੀਫਾਈ ਕਰ ਦਵਾਂ ਜੀ ਸੈਕਰੀਫਾਈਸ ਤੇ ਬਾਬਾ ਜੀ ਦਾ ਹੈ ਜਿਨ੍ਹਾਂ ਨੇ ਇਸ ਇਸ ਆਰਗਨਾਈਜੇਸ਼ਨ ਨੂੰ 1986 ਵਿੱਚ 6 ਬੱਚਿਆਂ ਨਾਲ ਸ਼ੁਰੂ ਕੀਤਾ ਸੀ ਕੋਈ ਸਾਧਨ ਨਹੀਂ ਸੀ ਇੱਥੇ ਦਾਸ ਇੱਥੇ ਪਹਿਲੀ ਵਾਰੀ 1987 ਵਿੱਚ ਆਇਆ ਸੀ ਥੋੜ੍ਹੇ ਜਿਹੇ ਬੱਚੇ ਸੀ ਇੱਥੇ 40-50 ਬੱਚੇ ਸੀਗੇ ਪਰ ਜਿਸ ਪੈਸ਼ਨ ਨਾਲ ਬਾਬਾ ਜੀ ਬੱਚਿਆਂ ਦੀ ਸੇਵਾ ਕਰ ਰਹੇ ਸੀ ਆਪ ਉਸ ਸਮੇਂ ਇੰਗਲਿਸ਼ ਸਾਇੰਸ ਔਰ ਸੋਸ਼ਲ ਸਟੱਡੀਜ਼ ਬੱਚਿਆਂ ਨੂੰ ਆਪ ਪੜ੍ਹਾਉਂਦੇ ਸੀਗੇ 6ਵੀਂ 7ਵੀਂ ਦੇ ਬੱਚਿਆਂ ਨੂੰ ਇਟ ਵਾਸ ਸੋ ਇਲੈਕਟ੍ਰੀਫਾਈਂਗ ਕਿ ਕਿਸ ਤਰ੍ਹਾਂ ਇੱਕ ਸ਼ਖਸੀਅਤ ਲੱਗੀ ਹੋਈ ਹੈ ਆਪਣੇ ਇਸ਼ਟ ਦੇ ਜੋ ਬਚਨ ਹੋਏ ਸੀਗੇ 70 ਸਾਲ ਪਹਿਲਾਂ 80 ਸਾਲ ਪਹਿਲਾਂ ਕਿ ਬਈ ਹਿਮਾਲਿਆ ਪਰਬਤ ਵਿੱਚ ਐਸਾ ਸਥਾਨ ਹੈ ਜਿੱਥੋਂ ਕਿ ਬੱਚੇ ਬੱਚੀਆਂ ਦੁਨਿਆਵੀ ਅਤੇ ਅਧਿਆਤਮਕ ਵਿੱਦਿਆ ਲੈ ਕੇ ਪੂਰੀ ਦੁਨੀਆਂ ਵਿੱਚ ਵਿਸ਼ਵ ਸਦੀਵੀ ਸ਼ਾਂਤੀ ਪਰਮਾਨੈਂਟ ਪੀਸ ਇਨ ਦਾ ਵਰਲਡ ਲੁੱਕ ਐਟ ਦ ਲੋਫਟੀ ਆਈਡੀਅਲਸ ਇਹ ਜੋ ਇਸ ਸਮੇਂ ਪੂਰੀ ਦੁਨੀਆਂ ਨੂੰ ਸ਼ਾਂਤੀ ਦੀ ਲੋੜ ਹੈ ਅਸੀਂ ਹੁਣ ਦੇਖ ਲਿਆ ਹੈ ਕਿ ਜੋ ਪੱਛਮੀ ਵਿੱਦਿਆ ਹੈਗੀ ਜੋ ਕੇਵਲ ਨਿਰੋਲ ਐਜੂਕੇਸ਼ਨ ਜੋ ਵੈਸਟਰਨ ਐਜੂਕੇਸ਼ਨ ਹੈ ਉਹ ਬੱਚੇ ਨੂੰ ਮਾਇਆ ਨਾਲ ਜੋੜ ਰਹੀ ਹੈ ਮਟੀਰੀਅਲ ਨਾਲ ਜੋੜ ਰਹੀ ਹੈ ਜਿਸਦੇ ਕਾਰਨ ਉਹ ਮੈਂ ਔਰ ਮੇਰੇ ਪਰਿਵਾਰ ਤੱਕ ਸੀਮਿਤ ਹੋ ਰਿਹਾ ਹੈ ਗੁਰੂ ਨਾਨਕ ਦਾ ਜੋ ਮੈਸੇਜ ਹੈ ਕਿ ਸਾਰੀ ਦੁਨੀਆਂ ਮੇਰਾ ਪਰਿਵਾਰ ਹੈ ਉਸਦੀ ਹੁਣ ਰੈਲੀਵੈਂਸ ਹੋਰ ਜ਼ਿਆਦਾ ਹੋ ਗਈ ਹੈ ਸੋ ਇਹ ਮੈਸੇਜ ਇਹ ਜੋ ਬੱਚੇ 60,000 ਬੱਚੇ ਫੁਲਵਾੜੀ ਵਿੱਚ ਗੁਰੂ ਨਾਨਕ ਦੇਵ ਪੜ੍ਹ ਰਹੇ ਹਨ ਇਹ ਜਦ ਵੱਡੇ ਹੋ ਕੇ ਬਾਹਰ ਨਿਕਲਣਗੇ ਦੈਨ ਦੇ ਵਿਲ ਸਪਰੈਡ ਦਿਸ ਮੈਸੇਜ ਆਫ ਪਰਮਾਨੈਂਟ ਪੀਸ ਐਂਡ ਬ੍ਰਿੰਗ ਅਬਾਊਟ ਪੀਸ ਇਨ ਦਿਸ ਵਰਲਡ ਵੀ ਕਾਲ ਦੈਮ ਫੌਂਡਲੀ ਐਸ ਦ ਯੰਗ ਐਂਬੈਸਡਰਸ ਆਫ ਪੀਸ ਵਾਓ ਸੋ ਇਸ ਵਾਰੀ ਇਹ ਹੁਣ ਮੌਕਾ ਹੈ ਸੰਗਤ ਕੋਲ ਜੋ ਪੇਪੈਲ ਨੇ ਇਹ ਪ੍ਰਪੋਜ਼ਲ ਦਿੱਤਾ ਹੈ ਆਈ ਗਿਵ ਅ ਕਲੀਅਰੀਅਨ ਕਾਲ ਕਿ ਅਸੀਂ ਇਸ ਵਾਰੀ ਵਾਕਿਆ ਹੀ ਇਹ ਜੋ ਟਾਰਗੇਟ ਹੈ ਸਾਡਾ $7-8 million ਤੋਂ ਬਚ ਗਿਆ ਲੋਨ ਇਸ ਨੂੰ ਅਸੀਂ ਜ਼ਰੂਰ ਖਤਮ ਕਰੀਏ ਜੇ ਅਸੀਂ ਇਸ ਸਾਲ ਹੱਲਾ ਮਾਰ ਲਈਏ ਜੇ ਅਸੀਂ $4 million ਇਕੱਠੇ ਕਰ ਲਈਏ ਇਸ ਸਾਲ ਦਸੰਬਰ ਤੱਕ ਤੇ ਵੀ ਕੈਨ ਮੇਕ ਬੜੂ ਸਾਹਿਬ ਗੈਟ ਫਰੀ ਇੰਨਾ ਕਹਿੰਦਾ ਹੈ ਅਰਦਾਸ ਬਹੁਤ ਬਹੁਤ ਧੰਨਵਾਦ ਕਰਦਾ ਹੈਗਾ ਜਸ ਪੰਜਾਬੀ ਦਾ ਜਿਹਨਾਂ ਰਾਹੀਂ ਅਸੀਂ USA ਦੇ ਦਰਸ਼ਕਾਂ ਨਾਲ ਅਸੀਂ ਵਿਚਾਰ ਸਾਂਝੇ ਕਰ ਸਕਦੇ ਹਾਂ ਦਰਸ਼ਨ ਕਰ ਲੈਂਦੇ ਹਾਂ ਥੈਂਕ ਯੂ ਸੋ ਮਚ ਡਾਕਟਰ ਦਵਿੰਦਰ ਜੀ ਤੁਸੀਂ ਇੱਕ ਵਾਰੀ ਫਿਰ ਆ ਕੇ ਸਾਡੇ ਨਾਲ ਜੁੜੇ ਇੰਨੀ ਪਾਵਰਫੁਲ ਮੈਸੇਜਸ ਸਾਡੇ ਵਿਊਅਰਸ ਦੇ ਤੁਸੀਂ ਦੱਸੇ ਸਾਨੂੰ ਯੰਗ ਅੰਬੈਸਡਰਸ ਆਫ ਪੀਸ ਆਈ ਥਿੰਕ ਇਸ ਤੋਂ ਵੱਡੀ ਕੀ ਚੀਜ਼ ਹੋ ਸਕਦੀ ਹੈ ਨਾ ਕਿ ਸਿਰਫ ਉਹਨਾਂ ਦੇ ਫਿਊਚਰ ਲਈ ਬਸ ਸਾਡੇ ਸਾਰਿਆਂ ਦੇ ਫਿਊਚਰ ਲਈ ਆਫਕੋਰਸ ਰਵੀਦੀਪ ਕੌਰ ਮੁਕਤਾ ਜੀ ਜਸਪਾਲ ਜੀ ਵੀ ਸਾਡੇ ਨਾਲ ਜੁੜੇ ਸੀ ਮੇਜਰ ਗੁਰਚਰਨ ਸਿੰਘ ਚੱਜ ਜੀ ਐਂਡ ਆਫਕੋਰਸ ਮਿਸਟਰ ਜੈਸੀ ਮਾਨ ਤੁਹਾਨੂੰ ਸਾਰਿਆਂ ਨੂੰ ਥੈਂਕ ਯੂ ਸੋ ਮਚ ਸਤਿ ਸ਼੍ਰੀ ਅਕਾਲ ਹੈਵ ਅ ਗੁੱਡ ਰੈਸਟ ਆਫ ਯੂਰ ਈਵਨਿੰਗ ਅਗਲੇ ਹਫਤੇ ਇਸੇ ਤਰ੍ਹਾਂ ਲਾਈਵ ਤੁਹਾਡੇ ਨਾਲ ਅਗਲਾ ਪ੍ਰੋਗਰਾਮ ਪੇਸ਼ ਕਰਾਂਗੇ ਬਟ ਹੁਣੇ ਲਈ ਹੈਵ ਅ ਗੁੱਡ ਰੈਸਟ ਆਫ ਈਵਨਿੰਗ ਵਿਊਅਰਸ ਤੁਸੀਂ ਸਾਨੂੰ ਵੀ ਕੰਟੈਕਟ ਕਰ ਸਕਦੇ ਹੋ ਇਸ ਪ੍ਰੋਗਰਾਮ ਨੂੰ ਲੈ ਕੇ ਅਗਰ ਤੁਹਾਡੇ ਕੋਲ ਸਾਡੇ ਲਈ ਕੋਈ ਕੁਐਸਚਨਸ ਹਨ info@justbroadcasting.com ਅਸ਼ਮਿਤਾ@justbroadcasting.com ਹੁਣ ਮੈਨੂੰ ਦਿਓ ਇਜਾਜ਼ਤ ਸਤਿ ਸ਼੍ਰੀ ਅਕਾਲ